चलो जी फिर अज के प्रोग्राम के पेश करते हैं थोड़ी सेवा दे विच सवाल तो उस तो बाद कुछ एक गलबात तो उस तो बाद जवाब देने की कोशिश करोगे। गर्म गर्म चाह पीण दे कईयां नूं तो पता नहीं है कि बहुत सारे नुकसान ने, लेकिन कि कोई बड़ा वड्डा नुकसान है जिस दे बारे कई बार तुहानूं पता ही नहीं लगता कि चाह पी के तुसीं अपना आ नुकसान भी कर रहे हो, तो जदों फिर अगे चल के पता लगता कि चाह पी के आ नुकसान हो गया तो फिर कई बार कहा जाता जी कि तो किस्मत की खेड है। हाँ जी, किस्मत दे विच कुछ होना ही सीगा तो साडा कोई बस नहीं सी चल सकता, लेकिन कि बस चल सकता है जे सिर्फ तो सिर्फ तुसीं बहुत गर्म गर्म चाह ही ना पीवो। सो बहुत ज़्यादा गर्म गर्म चाह पीण का कोई नुकसान वड्डा तुहाडी समझ विच आउंदा होवे ते जां वैसे यही दस सकते हो कि क्यों पीते ने कई लोग बहुत शौकीन होंदे ने गर्म गर्म चाह एकदम अंदर चली जाए, इहदा कोई वड्डा नुकसान तुहाडी समझ दे विच आउंदा है? ते जे आउंदा ते साडे श्रोतियां दर्शकां नूं भी दसो तां कि उस नुकसान तों घट्टो घट्ट वह बच सकण। 416-741-9600 है टैलीफोन नंबर। ये अज का प्रोग्राम असी सीके लिक्विडेशन के सहयोग के नाली सेवा पेश करते हैं तो इस दे नाल ही कुछ एक होर स्पोंसर साहबान भी, सो उन्हों का धन्यवाद है। तुसी 416-741-9600 ते टैलीफोन करके सिर्फ तो सिर्फ इस प्रोग्राम के स्रोतों के दर्शकों के नाल जुड़ के ये दसन की कोशिश करनी है कि गर्म गर्म जां बहुत गर्म गर्म चाह पीण का कोई अजिहा नुकसान जिहड़ा कि आम तौर पर बहुत सारे लोगों की समझ में ना आता हो, जदों तक लेकिन के समझ में आता शायद उदों तक काफ़ी देर हो चुकी होंगी है। सो इस तो पहले कि तुसी जवाब दो असं कुछ गलबात सेवा दे पेश करते हैं कि कनेडा के तकरीबन 50% लोगों का मनना है कि कैंसर एक अजिहा रोग है जिस दे विच कि उन्होंने रोकण के लिए कोई भूमिका अदा नहीं कर सकते। सो भावें कि साइंसदानों दी खोजां दे नाल ही साबित किया जा चुका है कि तंदुरुस्त जीवन जीवन दे नाल कैंसर तो बचा जा सकता है, पर वड्डी गिणती च लोग ये मनते हैं कि कैंसर मोटापा जां कसरत की घाट करके बहुत सारे लोग ये महसूस तो करते हैं कि कई बीमारियां लगदियां ने, पर कैंसर भी हो सकता होगा कसरत की घाट करके जां मोटापे करके, तो अजिहा लेकिन कि बहुत सारे लोगों की समझ दे विच नहीं आता। सो इशारा होया मैनू जी रेनू जी का कि थोड़ा उच्ची बोलना पेगा प्रोग्राम दे विच। सो एक रिसर्च जो काफ़ी अज कल इन दिनों दे विच चर्चा दे विच आई हुई है कि अमीर देशों के कनेडा वर्गे देशों के लोग जो हैं अगर तंदुरुस्त जीवन जाच है जी, तंदुरुस्त जीवन जाच की है, पौष्टिक खुराक खाण ते कसरत करन ते जे अजिही जीवन जाच वो अपना लैण तां कैंसर दे केस 30% तक घट भी सकते ने। सो अपने भार ते काबू रखना, शराब जां होर नशे ते तंबाकू नोशी ना करन दे नाल शरीर कैंसर दे प्रभाव तों बच भी सकता है। सवाल तुहाडी सेवा दे विच पेश कीता गया है कि गर्म गर्म चाह पीण दा की है नुकसान। सो बहुत सारे लोग वैसे चाह दे विच दुध पा के पीते हैं, चाह दे विच दुध पा के जां दुध दे विच पत्ती पा के चाह पीना, उन चाह बना के पीना, इसका भी अपने आप दे विच अगे चल के असीं चर्चा जरूर करन दी कोशिश करांगे कि चाह पीण दी असल दे विच भावना ये नहीं है जिस ढंग तरीके की चाह बहुत सारे लोग पंजाबी सभ्याचार दे विच पीते ने अज, लेकिन कि सिर्फ तो सिर्फ बहुत सारे लोगों है जी चुल्हे तो ला के चाह फेंट के फटाफट कप च पा ली तो पीण के शौकीन होंगे ने ज़्यादा गर्म गर्म चाह की हो सकता यदा नुकसान थोड़ी समझ के कोई आता है? तो साढ़े स्टूडियो का टैलीफोन नंबर 416-741-9600 है। एक असी पंजाबी बारे गलबात जरूर थोड़ी सेवा दे पेश करना चाहते हैं। ये अजिहा एक व्यक्ति है जिहड़ा कि काफ़ी लंबा समा पहला इस मुल्क दे विच आया सी, तुसीं टैलीफोन करके थोड़ा जिहा होल्ड ते रहोगे, असीं ये भी गलबात बड़ी महत्वपूर्ण है तुहाडे लई जिस नूं बड़ी दिलचस्पी दे नाल सुनना, तो फिर कंपीटीशन वाले सवाल का जवाब देने दे लई भी तुसीं लाइन ते रहोगे। 416-741-9600 टैलीफोन नंबर कि बहुत गर्म गर्म चाह पीण का कोई बहुत वड्डा नुकसान है, जदों उस नुकसान का पता लगता है तो उदों सोच लिया जाता कि नहीं जी ये तो मेरी किस्मत में ही सीगा, मैं ये कुछ कर नहीं सी सकता कर नहीं सी सकती। हाँ जी, लेकिन कि अक्सर बहुत सारिया जिहड़ियां अपनियां भुल्लां गलतियां हुंदियां ने उहनूं किस्मत ते सिट के ते फिर असीं अपना पिछा छडाउण दी कोशिश करदे आं, अजिहा लेकिन कि हुंदा नहीं, बहुत सारा अजिहा हुंदा जो कि साडियां गलतियां करके वापरदा ते उसनूं असीं फिर बाद च किस्मत दा कसूर दे के अपने आप नूं बरी करन दी कोशिश करदे आं। जिस तरह यह है एक व्यक्ति जिहड़ा कि टोरंटो दी एक जेल दे विच पिछले जनवरी महीने तो बैठा है जी, तो पिछले 10 सालों तो 88 केसां दे विच वार वार अदालतां च पुलिस थाणियां च ते जेलों के गया सजावं हुई ने, तो 50 साल का यह बंदा है जी, इस दे कारोबारी तरीके ठगियां करनिया, क्रैडिट कार्डां दे फ्राड करने, औरतों का कुटापा करना, हथियारों डरा के लोगों लुटमार करनी, स्टोर जाके लुटमार करनी, इरादा कतल जे मुकदमे बनते रहे। सो एक गैंग के नाल मिल के कुछ जुर्म करन दे केस भी
इस ते चले ते पहला ते वैनकूवर ते विच लंबा समय जेल दे विच रहा, पंजाबी है किसी होर दी गल नहीं कर रहे। उस तो बाद किसी होर महत्वपूर्ण केस दे विच कित्थों है जी, वैनकूवर तो उन्हों टरंटो भेजा गया, पुलिस के हवाले किया गया, टरंटो की जेल दे विच हुण। ते सोचो जरा कि 1999 तो वह तकरीबन जेलों के ही बंद है कनेडा दे विच। जदों भी उन्हों जमानत ते छड्या जांदा उदों तो ही वह फिर जुर्म करता ते फिर जेल पुज जांदा। 1979 दे विच 30 साल हो गए इस बंदे नूं कनेडा आया। पक्की इमीग्रेशन हुण रद्द कर दित्ती गई है, टोरोंटो तो वापस हाँ जी पंजाब डिपोर्ट किया जाएगा। सो इमीग्रेशन डिवीजन दे इस फैसले नूं इस व्यक्ति ने शर्म नाल सिर अपने गोडियां विच दे के सुनिया। सो बड़ी तरसयोग हालत हो जाती है, कई लोगों बाहर निकल के पता नहीं लगता कि कनेडा मुल्क दे विच आके जे चंगा जीवन जीण दा मौका मिलिया तो उसकी वैल्यू की है। सो 1979 दे विच आया होया यह नौजवान पंजाबी बंदा इस वेले 50 साल का 30 साल बाद हुण उडीक रहा कि पंजाब डिपोर्ट हो सकेगा। 88 तो ज़्यादा क्रिमिनल केस इस ते चले। ते लो जी फिर सवाल है तुहाडी सेवा दे विच कि बहुत गर्म चाह पीण दा कोई नुकसान है, कोई वड्डा नुकसान तुहाडी समझ विच आउंदा है ते क्यों हो सकदा वह नुकसान, ते जां फिर बहुत सारे लोग बड़ा गर्म गर्म चाह पीण दे शौकीन हुंदे ने, उहनां नूं तुसीं अपने वल्लों की मशवरा देना चाहोगे? सुर सागर जी जी भैन जी की हाल है तुहाडा? ठीक है भाजी, तुसीं सुणाओ? चढ़दी कला की जवाब है? ਇਹਦਾ ਜਵਾਬ ਇਹ ਹੈ ਭਾਜੀ ਕਿ ਬਹੁਤ ਹੀ ਗਰਮ ਗਰਮ ਚਾਹ ਪੀਣ ਦੇ ਨਾਲ ਗਲੇ ਦਾ ਕੈਂਸਰ ਹੋ ਸਕਦਾ। ਗਲੇ ਦਾ ਕੈਂਸਰ? ਉਹ ਕਿਵੇਂ ਜੀ? ਇਹ ਵਿਗਿਆਨੀਆਂ ਨੇ ਖੋਜ ਕੀਤੀ ਆ ਕਿ ਜ਼ਿਆਦਾ ਗਰਮ ਗਰਮ ਚਾਹ ਪੀਣ ਦੇ ਨਾਲ ਜਿਹੜਾ ਇਹ ਗਲੇ ਦਾ ਕੈਂਸਰ ਹੋ ਸਕਦਾ। ਅੱਛਾ ਜੀ, ਕੀ ਨਾਂ ਤੁਹਾਡਾ? ਮੇਰਾ ਨਾਂ ਦਮਨਪ੍ਰੀਤ। ਦਮਨਪ੍ਰੀਤ, ਅੱਛਾ ਜੀ, ਗਰਮ ਚਾਹ ਪੀਣ ਨਾਲ ਗਲੇ ਦਾ ਕੈਂਸਰ ਹੋ ਸਕਦਾ, ਫਿਰ ਕਿਵੇਂ ਦੀ ਚਾਹ ਪੀਣੀ ਚਾਹੀਦੀ ਹੈ? ਚਾਹ ਬਣਾ ਕੇ ਕਹਿੰਦੇ ਰਾਈਟ ਵੇ ਨਹੀਂ, ਗਰਮ ਗਰਮ ਚਾਹ ਉਸੇ ਵੇਲੇ ਪੀਣੀ ਚਾਹੀਦੀ, ਉਹਨੂੰ 5 ਮਿੰਟ ਬਣਾ ਕੇ ਰੱਖ ਲੈਣਾ ਚਾਹੀਦਾ, ਜਿਵੇਂ ਆਪਾਂ ਇੰਡੀਆ 'ਚ ਪਹਿਲਾਂ ਫੈਂਟ ਕੇ ਪੀਦੀ ਸੀ, ਥੋੜ੍ਹੀ ਜਿਹੀ ਠੰਡੀ ਹੋ ਜਾਂਦੀ ਸੀਗੀ। ਕਈ ਆਪਣੇ ਹੁਣ ਜਿੱਦਾਂ ਬਜ਼ੁਰਗ ਆ ਘਰਾਂ ਦੇ ਵਿੱਚ, ਉਹ 2 ਮਿੰਟ ਜੇ ਰੱਖ ਦਈਏ ਤਾਂ ਮਾਤਾ ਜੀ ਲੜ ਪੈਂਦੇ, ਉਹ ਕਹਿੰਦੇ ਕੋਈ ਪੀਣ ਵਾਲੀ ਇਹਨੂੰ ਡੋਲ ਦੇ ਤਾਂ ਲੱਸੀ ਆ। ਉਹ ਅੱਛਾ ਅੱਛਾ ਜੀ, ਦਮਨਪ੍ਰੀਤ ਕੌਰ ਜੀ ਬਹੁਤ ਮਿਹਰਬਾਨੀ। ਅਤੇ ਲਓ ਜੀ, ਕਹਿੰਦੇ ਨੇ ਕਿ ਜੇ ਤੁਸੀਂ ਗਰਮ ਗਰਮ ਚਾਹ ਨਹੀਂ ਨਾ ਦਿੰਦੇ ਤਾਂ ਫਿਰ ਲੜ ਪੈਂਦੇ ਨੇ, ਇਹ ਤਾਂ ਹੁਣ ਠੰਡੀ ਹੋ ਗਈ। ਲੇਕਿਨ ਕਿ ਦੇਖਦੇ ਹਾਂ ਅੱਗੇ ਚੱਲ ਕੇ, ਕਹਿੰਦੇ ਨੇ ਕਿ ਜੇ ਤੁਸੀਂ ਬਹੁਤ ਗਰਮ ਗਰਮ ਚਾਹ ਪੀਂਦੇ ਹੋ ਤਾਂ ਤੁਹਾਨੂੰ ਗਲੇ ਦਾ ਕੈਂਸਰ ਹੋ ਸਕਦਾ ਹੈ। ਸੁਰ ਸਾਗਰ ਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ ਤੁਹਾਡਾ? ਠੀਕ ਹੈ ਜੀ, ਤੁਸੀਂ ਸੁਣਾਓ? ਚੜ੍ਹਦੀ ਕਲਾ ਜੀ, ਬਹੁਤ ਵਧੀਆ। ਚੜ੍ਹਦੀ ਕਲਾ, ਹਾਂਜੀ, ਕੁਐਸਚਨ ਆ ਰਿਹਾ ਸੀਗਾ ਚਾਹ ਦੇ ਬਾਰੇ ਜੀ। ਹਾਂਜੀ, ਕੈਫੀਨ ਜ਼ਿਆਦਾ ਹੋਣ ਦੇ ਨਾਲ ਮਿਹਦੇ ਦੇ ਵਿੱਚ ਮਿਹਦੇ ਨੂੰ ਨੁਕਸਾਨ ਕਰਦੀ ਚਾਹ ਜਿਹੜੀ ਗਰਮ ਪੀਂਦੀ ਹੈ। ਅੱਛਾ, ਸੋ ਤੁਹਾਡਾ ਅੰਦਾਜ਼ਾ ਇਹ ਆ ਵੀ ਪਾਚਣ ਸ਼ਕਤੀ ਤੇ ਕੋਈ ਅਜਿਹਾ ਪ੍ਰਭਾਵ ਪੈਂਦਾ ਹੈ? ਹਾਂਜੀ ਹਾਂਜੀ। ਸੋ ਮਿਹਦੇ ਦੀ ਬਿਮਾਰੀ ਕੋਈ ਹੋ ਸਕਦੀ ਹੈ? ਹਾਂਜੀ ਹਾਂਜੀ। ਇਹ ਤੁਸੀਂ ਅੰਦਾਜ਼ਾ ਲਗਾ ਰਹੇ ਹੋ? ਇਹ ਅੰਦਾਜ਼ਾ ਨਹੀਂ ਲਗਾਵੇ ਜੀ, ਕੈਫੀਨ ਦੇ ਨਾਲ ਮਿਹਦੇ ਦੇ ਨੁਕਸਾਨ ਹੁੰਦਾ ਹੀ ਹੈ। ਠੀਕ ਹੈ ਜੀ, ਸੋ ਸਮੁੱਚੀ ਉਹਦੇ ਹਾਂਜੀ ਦਿਮਾਗ ਤੇ ਵੀ ਕਾਫੀ ਪ੍ਰਭਾਵ ਪੈਂਦੇ ਆ। ਪੈਂਦਾ ਜੀ, ਪੈਂਦਾ। ਕੀ ਨਾਂ ਤੁਹਾਡਾ? ਮੇਰਾ ਨਾਮ ਪਾਲ ਸਿੰਘ ਹੈ ਜੀ। ਤੁਸੀਂ ਕਿਵੇਂ ਦੀ ਚਾਹ ਪੀਂਦੇ ਹੋ ਜੀ ਪਾਲ ਸਿੰਘ ਜੀ? ਦੇਖੋ ਜੀ, ਮੈਂ ਤਾਂ ਨਾਰਮਲ ਦੀ ਚਾਹ ਪੀਂਦਾ, ਦੁੱਧ ਜ਼ਿਆਦਾ ਪਾ ਕੇ। ਦੁੱਧ ਜ਼ਿਆਦਾ ਪਾ ਕੇ? ਹਾਂਜੀ। ਓਕੇ, ਪਾਲ ਸਿੰਘ ਜੀ ਬਹੁਤ ਮਿਹਰਬਾਨੀ। ਵੈਸੇ ਦੇਖਣਾ ਜੀ ਕਿ ਦੁੱਧ ਜ਼ਿਆਦਾ ਪਾ ਕੇ ਹੈ ਜੀ ਚਾਹ ਪੀਣਾ, ਉਹਦੇ ਨਾਲ ਸਮਝਿਆ ਵੈਸੇ ਇਹ ਜਾਂਦਾ ਕਿ ਜਿਹੜੀ ਚਾਹ ਆ ਨਾ, ਅਸਲ ਦੇ ਵਿੱਚ ਜੋ ਚਾਹ ਪੀਣ ਦੀ ਭਾਵਨਾ ਹੁੰਦੀ ਆ ਉਹ ਕਿਤੇ ਗੁਆਚ ਕੇ ਰਹਿ ਜਾਂਦੀ ਆ। ਉਹਦੇ ਬਾਰੇ ਵੀ ਅਸੀਂ ਕਿਸੇ ਪ੍ਰੋਗਰਾਮ ਦੇ ਵਿੱਚ ਜ਼ਰੂਰ ਗੱਲ ਕਰਨੀ ਹੈ। ਸੀਕੇ ਲਿਕੁਇਡੇਸ਼ਨ ਦੇ ਸਹਿਯੋਗ ਦੇ ਨਾਲ ਤੁਹਾਡੀ ਸੇਵਾ ਦੇ ਵਿੱਚ ਇਹ ਪ੍ਰੋਗਰਾਮ ਪੇਸ਼ ਹੈ, ਜਿਸ ਦੇ ਵਿੱਚ ਤੁਸੀਂ ਅੱਜ ਗੱਲਬਾਤ ਸਾਂਝੀ ਕਰ ਰਹੇ ਹੋ, ਜਾਣਕਾਰੀ ਦੇਣ ਦੀ ਕੋਸ਼ਿਸ਼ ਕਰ ਰਹੇ ਹੋ ਕਿ ਜੇ ਬਹੁਤ ਗਰਮ ਗਰਮ ਚਾਹ ਪੀਣ ਦੇ ਜਿਹੜੇ ਸ਼ੌਕੀਨ ਨੇ ਉਸ ਦੇ ਨਾਲ ਕੋਈ ਆਪਣਾ ਨੁਕਸਾਨ ਕਰਦੇ ਨੇ, ਕਾਫੀ ਵੱਡਾ ਨੁਕਸਾਨ ਕਰਦੇ ਨੇ, ਅਤੇ ਜਦੋਂ ਤੱਕ ਉਹਨਾਂ ਨੂੰ ਇਹ ਪਤਾ ਲੱਗਦਾ ਕਿ ਉਹਨਾਂ ਨੇ ਬਹੁਤ ਗਰਮ ਗਰਮ ਚਾਹ ਪੀ ਕੇ ਆਪਣਾ ਇਹ ਨੁਕਸਾਨ ਕਰ ਲਿਆ, ਉਦੋਂ ਤੱਕ ਫਿਰ ਕਈ ਵਾਰੀ ਬੜੀ ਦੇਰ ਹੋ ਚੁੱਕੀ ਹੁੰਦੀ ਹੈ, ਅਤੇ ਫਿਰ ਉਹ ਕਹਿਣ ਲੱਗਦੇ ਆ ਕਿ ਨਹੀਂ ਜੀ ਇਹ ਸਾਡੀ ਤਾਂ ਕਿਸਮਤ ਵਿੱਚ ਹੀ ਹੋਣਾ ਹੈ, ਇਹਦੇ ਲਈ ਕੁਝ ਨਹੀਂ ਸੀ ਹੋ ਸਕਦਾ। ਪਰ ਅਕਸਰ ਜਿਹੜੀਆਂ ਜਿਹੜੀਆਂ ਅਸੀਂ ਆਪਣੀਆਂ ਕੁਤਾਹੀਆਂ ਨੂੰ ਕਿਸਮਤ ਦੀ ਝੋਲੀ ਵਿੱਚ ਪਾਈ ਜਾਂਦੇ ਹਾਂ, ਲੇਕਿਨ ਕਿ ਜੇ ਉਹਨਾਂ ਕੁਤਾਹੀਆਂ ਨੂੰ ਅਸੀਂ ਵੇਲੇ ਸਿਰ ਠੀਕ ਕਰ ਲਈਏ ਤਾਂ ਕਿਸਮਤ ਸਾਡੀ ਕੁਦਰਤੀ ਅੱਗੇ ਵਧੀਆ ਵੀ ਹੋ ਸਕਦੀ ਹੈ। ਇਹਨੂੰ ਤਾਂ ਫਿਰ ਕਹਿੰਦੇ ਨੇ ਕਿ ਅਸੀਂ ਆਪਣੇ ਹੱਥ ਦੀਆਂ ਰੇਖਾਵਾਂ ਆਪ ਬਦਲ ਸਕਦੇ ਹਾਂ। ਸੋ ਸਾਡੀ ਕਿਸਮਤ ਸਾਡੇ ਹੱਥ ਵਿੱਚ ਹੈ, ਕਿਸੇ ਹੋਰ ਦੇ ਹੱਥ ਵਿੱਚ ਬਹੁਤ ਘੱਟ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ? ਜੈਲ ਸਾਹਿਬ ਸਤਿ ਸ਼੍ਰੀ ਅਕਾਲ। ਤੁਹਾਡਾ ਟੈਲੀਫੋਨ ਨੰਬਰ ਕੀ ਹੈ ਜੀ? ਆਪ ਜੀ ਦਾ ਟੈਲੀਫੋਨ ਨੰਬਰ? ਮੇਰਾ 4 4 5 3 8 9 6 8 8 9 6 8 ਠੀਕ ਹੈ ਜੀ, ਹਾਂਜੀ ਬੋਲੋ।
ਮੈਂ ਸੋਹਣ ਸਿੰਘ ਬੋਲ ਰਿਹਾ ਜੀ। ਸੋਹਣ ਸਿੰਘ ਜੀ, ਤੁਸੀਂ ਕਿਹੜੀ ਨੁਕਤੇ ਦੱਸ ਦਿਓ। ਹਾਂਜੀ ਬੋਲੋ। ਮੈਂ ਦੱਸਦਾ ਵੀ ਚਾਹ ਦੇ। ਹੋਲਡ ਕਰੋ ਜੀ। ਸਭ ਤੋਂ ਪਹਿਲਾਂ ਤਾਂ ਆਪਣਾ ਟੈਲੀਵਿਜ਼ਨ ਜਾਂ ਰੇਡੀਓ ਉਸ ਦੀ ਆਵਾਜ਼ ਘੱਟ ਕਰੋ ਤਾਂ ਕਿ ਸਰੋਤਿਆਂ ਦਰਸ਼ਕਾਂ ਤੱਕ ਤੁਹਾਡੀ ਠੀਕ ਆਵਾਜ਼ ਜਾ ਸਕੇ। ਜਦੋਂ ਤੱਕ ਤੁਸੀਂ ਆਵਾਜ਼ ਘਟਾ ਲੈਂਦੇ ਹੋ, ਅਸੀਂ ਅਗਲੀ ਕਾਲ 'ਤੇ ਚੱਲਦੇ ਹਾਂ। ਸੁਰਸਾਗਰ ਜੀ, ਜੀ ਤੁਸੀਂ ਵੀ ਆਵਾਜ਼ ਘੱਟ ਕਰ ਲਓ। ਹੈਲੋ ਹੈਲੋ ਬੋਲੋ ਭੈਣ ਜੀ। ਹਾਂਜੀ ਜੀ ਜੀ, ਕੀ ਜਵਾਬ ਹੈ? ਹਾਂਜੀ ਹੈਲੋ ਭਾਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਮੈਂ ਬੇਅੰਤ ਕੌਰ ਜੱਸਲ ਬੋਲਦੀ ਹਾਂ ਜੀ। ਬੇਅੰਤ ਕੌਰ ਜੱਸਲ ਜੀ, ਹਾਂਜੀ, ਗਰਮ ਚਾਹ ਦਾ ਦੱਸ ਰਹੇ ਸੀ ਨਾ ਤੁਸੀਂ। ਮੈਂ ਕਹਿੰਦੀ ਹਾਂ ਵੀ ਗਰਮ ਚਾਹ ਬਿਲਕੁਲ ਜ਼ਿਆਦਾ ਨਹੀਂ ਪੀਣੀ ਚਾਹੀਦੀ, ਠੰਡੀ ਚਾਹ ਪੀਓ ਅਤੇ ਠੰਡਾ ਠੰਡਾ ਖਾਓ ਅਤੇ ਠੰਡਾ ਹੀ ਆਪਣਾ ਸੁਭਾਅ ਰਹੂਗਾ। ਅੱਛਾ, ਸੋ ਗੁੱਸਾ ਆਉਣ ਲੱਗ ਪੈਂਦਾ ਕਹਿਣ ਦਾ ਭਾਵ? ਗਰਮ ਚਾਹ ਪੀਂਦੇ ਤਾਂ ਆਪਣੇ ਅੰਦਰੋਂ ਵੀ ਗੁੱਸਾ ਆਉਂਦਾ ਹੈਗਾ, ਗਰਮੀ ਹੁੰਦੀ ਹੈਗੀ। ਅੱਛਾ ਜੀ, ਬੇਅੰਤ ਕੌਰ ਜੀ, ਤੁਸੀਂ ਆਪਣਾ ਜਵਾਬ ਦਿੱਤਾ, ਬਹੁਤ ਮਿਹਰਬਾਨੀ। ਤੇ ਹੁਣੇ ਵੈਸੇ ਭੈਣ ਜੀ ਦੱਸ ਕੇ ਗਏ ਕਿ ਜਦੋਂ ਅਸੀਂ ਗਰਮ ਚਾਹ ਨਹੀਂ ਦਿੰਦੇ ਹਾਂ ਤੇ ਫਿਰ ਵੀ ਗੁੱਸਾ ਆਉਂਦਾ ਕਿ ਤੇ ਹੁਣ ਪੀਣ ਵਾਲੀ ਨਹੀਂ ਰਹੀ। ਹਾਂਜੀ, ਜੇ ਤੁਸੀਂ ਕਹਿ ਲਓ ਕਿ ਠੰਡੀ ਚਾਹ ਪੇਸ਼ ਕਰਦੇ ਹੋ ਤੇ ਫਿਰ ਜਿਨ੍ਹਾਂ ਨੇ ਪੀਣੀ ਹੁੰਦੀ ਉਹਨਾਂ ਨੂੰ ਗੁੱਸਾ ਆਉਂਦਾ ਕਿ ਤੇ ਪੀਣ ਵਾਲੀ ਚਾਹ ਨਹੀਂ ਰਹੀ ਹੈ। ਹਾਂਜੀ, ਸੋ ਤੁਸੀਂ ਲੇਕਿਨ ਕਿਹਾ ਕਿ ਸਾਨੂੰ ਚਾਹ ਜਿਹੜੀ ਜੇ ਅਸੀਂ ਗਰਮ ਗਰਮ ਪੀਵਾਂਗੇ ਤੇ ਉਹਦਾ ਨੁਕਸਾਨ ਇਹ ਹੁੰਦਾ ਕਿ ਤਬੀਅਤ ਦੇ ਵਿੱਚ ਕਾਹਲੀ ਪੈਣ ਲੱਗਦੀ ਹੈ, ਅਸੀਂ ਗੁੱਸੇਖੋਰ ਵਿਅਕਤੀ ਬਣ ਜਾਂਦੇ ਹਾਂ। ਦੇਖਦੇ ਹਾਂ ਕਿ ਸੋਹਣ ਸਿੰਘ ਜੀ ਕੀ ਕਹਿੰਦੇ। ਸਤਿ ਸ਼੍ਰੀ ਅਕਾਲ ਜੀ, ਬੋਲੋ ਜੀ। ਸਤਿ ਸ਼੍ਰੀ ਅਕਾਲ, ਮੈਂ ਸੋਹਣ ਸਿੰਘ ਬੋਲ ਰਿਹਾ ਜੀ। ਜੀ ਬੋਲੋ, ਦੱਸੋ ਚਾਹ ਦਾ ਤੁਸੀਂ ਨਾ, ਚਾਹ ਦਾ ਨੁਕਸਾਨ ਕੀ ਹੋ ਸਕਦਾ? ਚਾਹ ਦਾ ਨਾਲ ਜਲਣ ਪੈਦਾ ਹੋ ਜਾਂਦੀ ਅੰਦਰ ਸਰੀਰ ਦੇ ਵਿੱਚ। ਅੱਛਾ, ਨਾਲ ਲੱਗਣ ਦੇ ਕੈਂਸਰ ਵੀ ਹੋ ਸਕਦਾ। ਕੈਂਸਰ ਜਿਹੜਾ ਉਹ ਦਹੀਂ ਦੇ ਨਾਲ ਹਟ ਜਾਂਦਾ, ਦਹੀਂ ਦਹੀਂ ਨਾਲ ਹਟਦਾ ਤੇ ਸਰੋਂ ਦੇ ਤੇਲ ਦੇ ਪਰੌਂਠਾ ਪਾ ਕੇ ਦਹੀਂ ਨਾ ਖਾਵੇ ਫਿਰ ਕੈਂਸਰ ਹਟ ਜਾਂਦਾ। ਹਾਂਜੀ, ਅਤੇ ਬਾਕੀ ਚਾਹ ਦਾ ਨੁਕਸਾਨ, ਤੇਲ ਦੇ ਨੁਕਸਾਨ ਪੀਣ ਨਾਲ ਜ਼ਿਆਦਾ ਨੁਕਸਾਨ ਹੈ। ਅੱਛਾ ਜੀ, ਬਹੁਤ ਮਿਹਰਬਾਨੀ ਤੁਹਾਡੀ, ਧੰਨਵਾਦ। ਇਹਨਾਂ ਨੇ ਆਪਣਾ ਜਵਾਬ ਦਿੱਤਾ। ਅਤੇ ਸੋਹਣ ਸਿੰਘ ਹੁਣਾਂ ਨਾਲ ਜੇ ਤੁਸੀਂ ਕੋਈ ਗੱਲਬਾਤ ਕਰਨੀ ਹੋਵੇ ਨਾ, ਇਹਨਾਂ ਕੋਲ ਕਾਫੀ ਵੈਸੇ ਹੁੰਦੇ ਆ, ਜਦੋਂ ਆਪਾਂ ਪਿਛਲੇ ਹਫ਼ਤੇ ਸ਼ੂਗਰ 'ਤੇ ਪ੍ਰੋਗਰਾਮ ਕੀਤਾ ਸੀਗਾ ਅਤੇ ਉਸ ਵੇਲੇ ਵੀ ਇਹਨਾਂ ਨੇ ਕੁਝ ਆਪਣੇ ਟੋਟਕੇ ਦੱਸੇ ਸੀਗੇ ਅਤੇ ਉਹ ਟੋਟਕੇ ਤੁਸੀਂ ਆਪਣੀ ਜ਼ਿੰਮੇਵਾਰੀ 'ਤੇ ਇਹਨਾਂ ਦੇ ਨਾਲ ਜਾਣਕਾਰੀ ਸਾਂਝੀ ਕਰਨੀ ਹੈ, ਸਾਡੇ ਹਵਾਲੇ ਦੇ ਨਾਲ ਨਹੀਂ। ਸੋ ਤੁਸੀਂ ਹਾਂਜੀ ਆਪ ਜ਼ਿੰਮੇਵਾਰ ਹੋ, ਤੁਸੀਂ ਕੀ ਖਾ ਪੀ ਰਹੇ ਹੋ ਅਤੇ ਇਹਨਾਂ ਨਾਲ ਜੇ ਫਰਜ਼ ਕਰੋ, ਕਿਉਂਕਿ ਦੋ ਤਿੰਨ ਟੈਲੀਫੋਨ ਆਏ ਸੀਗੇ, ਇਹਨਾਂ ਦਾ ਨੰਬਰ ਤੁਸੀਂ ਮੰਗਿਆ ਸੀ ਅਤੇ ਅਸੀਂ ਤੁਹਾਨੂੰ ਦਿੰਦੇ ਹਾਂ, ਜੋ ਕਿ ਹੈ 905-453-5968 905-453-5968 ਅਤੇ ਪੰਜਾਬੀ ਅਤੇ ਪੰਜਾਬਣੇ ਵੱਡੀ ਗਿਣਤੀ ਦੇ ਵਿੱਚ ਪ੍ਰੋਗਰਾਮ ਦੇ ਨਾਲ ਜੁੜੇ ਹੋਏ ਹੋਣਗੇ। ਇਹ ਆਸ ਨਾ ਰੱਖਣਾ ਕਿ ਅਸੀਂ ਤੁਹਾਨੂੰ ਇਹ ਟੈਲੀਫੋਨ ਨੰਬਰ ਅੰਗਰੇਜ਼ੀ ਵਿੱਚ ਦੱਸਾਂਗੇ ਅਤੇ ਜੇ ਪੰਜਾਬੀ ਅਤੇ ਪੰਜਾਬਣਾ ਆਪਣੇ ਆਪ ਨੂੰ ਕਹਾਉਂਦੇ ਹੋ ਤਾਂ ਲਿਖੋ ਪੰਜਾਬੀ ਦੇ ਵਿੱਚ ਟੈਲੀਫੋਨ ਨੰਬਰ, ਜੋ ਕਿ 905-453-5968 ਟੈਲੀਫੋਨ ਨੰਬਰ ਹੈ ਸੋਹਣ ਸਿੰਘ ਹੁਣਾਂ ਦਾ। ਬਹੁਤ ਜ਼ਿਆਦਾ ਜਦੋਂ ਗਰਮ ਚਾਹ ਪੀਂਦੇ ਹੋ ਤਾਂ ਉਹਦਾ ਕੋਈ ਵੱਡਾ ਨੁਕਸਾਨ ਹੈ? ਕੀ ਆ ਨੁਕਸਾਨ ਦੱਸ ਰਹੇ ਹੋ ਤੁਸੀਂ? ਸੁਰਸਾਗਰ ਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਜੀ ਭੈਣ ਜੀ? ਹਾਂਜੀ ਠੀਕ ਠਾਕ। ਹਾਂਜੀ, ਸਭ ਤੋਂ ਪਹਿਲਾਂ ਤਾਂ ਚਾਹ ਜਿਹੜੀ ਹੈਗੀ ਠੀਕ ਵਿਧੀ ਅਨੁਸਾਰ ਬਣਾ ਕੇ ਪੀਣੀ ਚਾਹੀਦੀ ਆ। ਓਕੇ, ਉਹਨੂੰ ਜ਼ਿਆਦਾ ਉਬਾਲਣਾ ਨਹੀਂ ਚਾਹੀਦਾ, ਉਹ 'ਚ ਫਿਰ ਕੋਫੀਨ ਪੈਦਾ ਹੋ ਜਾਂਦੀ ਆ। ਪਾਣੀ ਉਬਾਲ ਕੇ ਉਹਦੇ ਵਿੱਚ ਚਾਹ ਪੱਤੀ ਪਾ ਕੇ ਉਹਨੂੰ ਥੋੜ੍ਹੀ ਦੇਰ ਲਈ ਢੱਕ ਦਿਓ, ਗਰਮ ਚੀਜ਼ 'ਤੇ ਨਾ ਰੱਖੋ ਤਾਂ ਕਿ ਉਹਨੂੰ ਉਬਾਲਾ ਵਗੈਰਾ ਨਾ ਆਵੇ। ਅੱਛਾ ਜੀ, ਫਿਰ ਆਪਦਾ ਜਿੰਨਾ ਤੁਸੀਂ ਲਾਈਕ ਕਰਦੇ ਹੋ ਦੁੱਧ ਪਾ ਕੇ ਜਾਂ ਹੋਰ ਪਾ ਕੇ ਪੀਓ। ਦੂਸਰੀ ਗੱਲ, ਜੇ ਆਪਾਂ ਜ਼ਿਆਦਾ ਚਾਹ ਪੀਂਦੇ ਹਾਂ ਜਾਂ ਤੇਜ਼ ਗਰਮ ਪੀਂਦੇ ਹਾਂ, ਮਿੱਧੇ ਵਿੱਚ ਜਲਨ ਪੈਦਾ ਹੋ ਜਾਂਦੀ ਹੈ। ਅੱਛਾ, ਉਹਦੇ ਨਾਲ ਐਸਿਡ ਬਣਦਾ, ਐਸਿਡ ਦੇ ਨਾਲ ਜਿਹੜੀ ਆਪਣੀ ਫੂਡ ਆ ਉਹ ਫਿਰ ਠੀਕ ਹਾਜ਼ਮ ਨਹੀਂ ਹੁੰਦੀ, ਜਿਹਦੇ ਨਾਲ ਮਤਲਬ ਹੋਰ ਕਈ ਕਿਸਮ ਦੀਆਂ ਪ੍ਰੋਬਲਮਸ ਖੜੀਆਂ ਹੋ ਜਾਂਦੀਆਂ। ਸੋ ਕਾਫੀ ਸਾਰੇ ਰੋਗਾਂ ਦਾ ਮੁੱਢ ਬਚ ਜਾਂਦਾ ਹੈ। ਹਾਂਜੀ, ਕਾਫੀ ਸਾਰੇ ਰੋਗਾਂ ਦਾ ਮੁੱਢ ਬਚ ਜਾਂਦਾ ਗਰਮ ਚਾਹ ਪੀਣ ਨਾਲ। ਗੁਰਦਿਆਲ ਕੌਰ ਗਿੱਲ ਜੀ ਬੋਲ ਰਹੇ ਨੇ, ਬਹੁਤ ਧੰਨਵਾਦ ਭੈਣ ਜੀ, ਮਿਹਰਬਾਨੀ। ਅਸੀਂ ਅੱਗੇ ਚੱਲਦੇ ਹਾਂ ਜੀ। ਸੁਰ ਸਾਗਰ ਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਜੀ ਭਾਜੀ? ਹੈਲੋ, ਹਾਂਜੀ ਜੀ ਬੋਲੋ ਜੀ, ਕੀ ਜਵਾਬ ਹੈ ਜੀ? ਮੇਰਾ ਜਵਾਬ ਹੈ ਜੀ ਭਈ, ਹੈਲੋ, ਹਾਂਜੀ ਜੀ ਬੋਲੋ ਜੀ। ਜਿਹੜੀ ਹੈਗੀ ਇਹਦੇ ਨਾਲ ਈਸੋਫੇਗਸ ਹੈ ਜਿਹੜੀ ਨਾਲੀ ਜੀ, ਦੂਜੇ ਆਪਣੇ ਗਲੇ ਤੋਂ ਸਟੋਮਕ ਨੂੰ ਜਾਂਦੀ ਆ, ਉਹਦਾ ਕੈਂਸਰ ਹੋ ਜਾਂਦਾ ਜੀ। ਕਿਉਂ? ਚਾਹ ਪੀਣ ਦੇ ਨਾਲ ਮੇਰਾ ਖਿਆਲ ਹੈ ਭਈ ਉਹ ਜਿਹੜੇ ਈਸੋਫੇਗਸ ਦੇ ਸੈਲਸ ਹੈਗੇ ਆ ਉਹ ਉਹਨਾਂ ਦੇ ਵਿੱਚ ਕੋਈ ਨੁਕਸ ਪੈ ਜਾਂਦਾ ਜੀ। ਅੱਛਾ ਜੀ, ਠੀਕ ਹੈ ਜੀ। ਕੀ ਨਾਂ ਤੁਹਾਡਾ? ਮੇਰਾ ਨਾਂ ਜਗਦੇਵ ਢਿੱਲੋਂ ਜੀ। ਜਗਦੇਵ ਢਿੱਲੋਂ ਜੀ, ਬਹੁਤ ਮਿਹਰਬਾਨੀ ਢਿੱਲੋਂ ਸਾਹਿਬ, ਤੁਸੀਂ ਅੰਦਾਜ਼ਾ ਲਗਾਇਆ, ਆਪਣਾ ਜਵਾਬ ਦਿੱਤਾ। ਸੋ ਅੰਦਾਜ਼ਾ ਲਗਾ ਕੇ ਜਵਾਬ ਦੇਣਾ ਜਾਂ ਜ਼ਿੰਦਗੀ ਦੇ ਆਪਣੇ ਕਿਸੇ ਤਜਰਬੇ ਨੂੰ ਇਸ ਪ੍ਰੋਗਰਾਮ 'ਚ ਆ ਕੇ ਸਾਂਝੇ ਕਰ ਲੈਣਾ, ਜਿਸ ਤੋਂ ਕਿ ਸਾਡੇ ਸਰੋਤਿਆਂ ਦਰਸ਼ਕਾਂ ਨੂੰ ਕੋਈ ਨਾ ਕੋਈ ਫਾਇਦਾ ਹੋ ਸਕਦਾ ਹੈ। ਸੋ ਇਸ ਪ੍ਰੋਗਰਾਮ ਦੇ ਵਿੱਚ ਜਿੱਥੇ ਅਸੀਂ ਤੁਹਾਡੀ ਸੇਵਾ ਦੇ ਵਿੱਚ ਸਵਾਲ ਪੇਸ਼ ਕਰਦੇ ਹਾਂ, ਵਿਸ਼ੇ 'ਤੇ ਗੱਲਬਾਤ ਕਰਦੇ ਹਾਂ, ਉਸ ਦੇ ਨਾਲ ਨਾਲ ਹੀ ਤੁਸੀਂ ਆਉਂਦੇ ਹੋ ਪ੍ਰੋਗਰਾਮ ਦੇ ਵਿੱਚ ਅਤੇ ਆਪਣੇ ਤਜਰਬੇ ਵੀ ਸਾਂਝੇ ਕਰਦੇ ਹੋ, ਜਿਸ ਦੇ ਨਾਲ ਕਿ ਸਮੁੱਚੇ ਰੂਪ ਦੇ ਵਿੱਚ ਸਾਡਾ ਮਕਸਦ ਇਹੀ ਹੁੰਦਾ
कि तुहाड़ियां गल्लां बातां तुहाड़े तजर्बियां दे आधार ते साडे श्रोते ते दर्शक वध तों वध इस प्रोग्राम दा फायदा उठा सकण। सो गर्म गर्म चाह पीण दा हाँ जी कोई नुकसान है काफ़ी वड्डा, जिन्हों के बाद किस्मत ही कई बार सट दें कि नहीं जी ये तो किस्मत की गल सी मेरा ये नहीं मैं नहीं कभी गलती की कोई भी। सुर सागर जी। हेलो जी। जी की हाल है तुहाडा? सत श्री अकाल जी। बोलो जी। मेरा नाम है करनैल सिंह मनहास जी। हाँ जी मनहास जी। अच्छा जी चाह ना पीनी है चाहे गर्म होवे या थोड़ी थोड़ी गर्म होवे एदे विच कैफीन है ज्यादा। अच्छा जी है दूसरी कैफीन जी है जी यह ब्लड प्रेशर हाई कर दी है। ब्लड प्रेशर हाई होने लगता है? अच्छा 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 मेहरबानी बहुत मेहरबानी। लून छड़ना नहीं है जी कट करना, कट करके तुम बड़ी सियाणप की होगी है जी ब्लड प्रेशर तो ठीक रहन लग गया। सो तीन ही गल्लां आपां हमेशा करते रहे हैं प्रोग्राम दे विच कि खंड होई तो ये नमक होया तो जां फिर फैट तेल घ्यो होए जे इन्हां दा कोई सुमेल है जी संजम दे विच रह के बना लिया जाए तो बड़ा संजम दे नाल ही इन्हां दी वरतों की जाए तो काफ़ी नुकसानों तो असीं बच सकते हैं। एक तो पासे असीं सारी उम्र इन्हां नूं वड्डी मात्रा दे विच हां जी खांदे पींदे रहिंदे हां, मुड़ के असीं कहिंदे हां कि सारा कुछ किस्मत दा ही आ जिहड़े रोग मैनूं लग गए आ मैं अपने आप नहीं अपने आप नूं विगाड़िया, लेकिन कि गर्म गर्म चाह पीण दा कोई वड्डा नुकसान दस रहे हो तुसीं। सुर सागर जी। सुर सागर हैलो 416-741-9600। सुर सागर जी। हाँ जी जी बोलो। डॉक्टर साहब मैं बखतावर सिंह बोल रहा जी। हाँ जी अपने चाह की गल चल रही है, पहला तो चाह तक नशा है जी, जिदा नशे मांगो दूसरे मांगो। अच्छा जी पहला चाह तो पीनी नहीं चाहिए। ठीक है जी जिदा नशा जिदा कॉफी आ चाह आ ਇਹ ਜਿਹੜੀ ਆਪਾਂ ਦੂਜੇ ਨਸ਼ੇ ਪੀਣੇ ਨਸ਼ਿਆਂ ਮੰਗੋ ਹੀ ਆ, ਬਾਕੀ ਜੇ ਚਾਹ ਪੀਣੀ ਚਾਹੀਦੀ ਆ ਤੇ ਉਸ ਨੂੰ ਤੁਸੀਂ ਆਪਣੇ ਥੱਲੀ ਨਾਲ ਪੀਵੋ ਜਾਣੀ ਬਾਹਲੀ ਗਰਮ ਪੀ ਕੇ ਮੂੰਹ ਲੂਣ ਵਾਲੀ ਗੱਲ ਹੁੰਦੀ ਕਹਿੰਦਾ ਮੂੰਹ ਲੂਣਾ ਤੇ ਬਾਕੀ ਜਿਹੜੀ ਗੱਲ ਆ ਬਾਕੀ ਆਪੋ ਆਪਣਾ ਸਵਾਦ ਹੁੰਦਾ ਹੈਗਾ ਤੇ ਜਿਹੜੀ ਹੈਗੀ ਚਾਹ ਆ ਚਾਹ ਵੈਸੇ ਜੇ ਨਾ ਪੀਵੋ ਤਾਂ ਵਧੀਆ ਜਿਸ ਮੈਂ ਖੁਸ਼ਕੀ ਦਾ ਘਰ ਆ ਉੱਦਾਂ ਵੀ ਨਾਲੇ ਠੀਕ ਨਹੀਂ ਸਿਹਤ ਵਾਸਤੇ। ਕੀ ਨਾਂ ਤੁਹਾਡਾ? ਮੇਰਾ ਨਾਮ ਬਖਤਾਵਰ ਸਿੰਘ ਜੀ। ਬਖਤਾਵਰ ਸਿੰਘ ਜੀ ਬਹੁਤ ਮਿਹਰਬਾਨੀ ਤੁਹਾਡੀ। ਹਾਂਜੀ ਬਹੁਤ ਤੁਹਾਡਾ ਮਿਹਰਬਾਨੀ ਜੋਲ ਸਾਹਿਬ ਟਾਈਮ ਦੇਣ ਦਾ ਬਹੁਤ ਮਿਹਰਬਾਨੀ ਤੁਹਾਡੀ ਮਿਹਰਬਾਨੀ ਜੀ। ਤੁਸੀਂ ਦੇਖੋ ਕੋਸ਼ਿਸ਼ ਕਰਦੇ ਹੋ ਪ੍ਰੋਗਰਾਮ ਦੇ ਵਿੱਚ ਆਉਂਦੇ ਹੋ ਸ਼ਾਮਿਲ ਹੁੰਦੇ ਹੋ ਆਪਣੀ ਗੱਲਬਾਤ ਕਰਦੇ ਹੋ ਇਹਨਾਂ ਵਿਸ਼ਿਆਂ ਨੂੰ ਸਮਝਦੇ ਹੋ ਜੋ ਵੀ ਤੁਹਾਡੇ ਤਜਰਬੇ ਦੇ ਲਿਹਾਜ਼ ਨਾਲ ਤੁਹਾਨੂੰ ਜਵਾਬ ਸਹੀ ਅਤੇ ਢੁੱਕਵੇਂ ਲੱਗਦੇ ਨੇ ਉਹ ਤੁਸੀਂ ਲੈ ਕੇ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੁੰਦੇ ਹੋ। ਸੋ ਤੁਹਾਨੂੰ ਧੰਨਵਾਦ ਤੁਹਾਡਾ ਸਭ ਦਾ ਬਹੁਤ ਬਹੁਤ ਜਿਹੜੇ ਇਸ ਪ੍ਰੋਗਰਾਮ ਦੇ ਨਾਲ ਜੁੜਿਆ ਕਰਦੇ ਹੋ। ਸੋ ਗਰਮ ਚਾਹ ਪੀਣ ਦੇ ਨਾਲ ਕੋਈ ਵੱਡਾ ਨੁਕਸਾਨ ਹੁੰਦਾ ਕੀ ਹੁੰਦਾ ਉਹ ਨੁਕਸਾਨ ਅਤੇ ਜੇ ਇਹ ਵੀ ਥੋੜ੍ਹਾ ਜਿਹਾ ਦੱਸ ਸਕੋ ਵੀ ਕਿਉਂ ਹੋ ਸਕਦਾ ਉਹ ਨੁਕਸਾਨ ਤਾਂ ਫਿਰ ਵਧੀਆ ਗੱਲ ਹੋਵੇਗੀ। ਸੁਰ ਸਾਗਰ ਜੀ। ਹੈਲੋ ਜੀ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਇਹ ਭਾਅ ਜੀ ਜਿਹੜੀ ਚਾਹ ਹੈ ਨਾ ਇਹ ਕਈ ਨੁਕਸਾਨ ਨੇ ਇਹਦੇ। ਅੱਛਾ ਜੀ। ਨਿਗਾਹ ਨੂੰ ਇਹ ਮਾੜੀ ਹੈ, ਜਲ ਵਾਸਤੇ ਇਹ ਮਾੜੀ ਹੈ। ਅੱਛਾ। ਤੱਤੀ ਚਾਹ ਜਿਹੜੀ ਇਹ ਕੈਂਸਰ ਵੀ ਹੋ ਸਕਦਾ, ਇਹ ਠੰਡੀ ਵੀ ਮਾੜੀ ਹੈ। ਇਹਦਾ ਕੋਈ ਫਾਇਦਾ ਵੀ ਹੈ ਜੀ? ਫਾਇਦਾ ਬਸ ਮੂੰਹ ਦਾ ਸਵਾਦ ਹੈ, ਫਾਇਦਾ ਕੋਈ ਨਹੀਂ। ਸਾਰੇ ਆਪਾਂ ਪੀਂਦੇ ਵੀ ਹਾਂ, ਕਿੰਨੀ ਕਿੰਨੀ ਵਾਰੀ ਰੋਜ਼ ਹੈ ਜੀ, ਕਿੰਨੀ ਕਿੰਨੀ ਵਾਰੀ ਆਪਾਂ ਰੋਜ਼ ਪੀ ਵੀ ਜਾਂਦੇ ਹਾਂ, ਨਾਲੇ ਇੰਨੇ ਨੁਕਸਾਨ ਹੈ। ਪੀਤੀ ਤਾਂ ਫਿਰ ਉਹ ਜੁਕੋ ਉਹ ਕਾ ਪੀਣ ਵਾਲਿਆਂ ਨੂੰ ਰਿਵਾਜ ਤੁਰ ਪਿਆ। ਅੱਛਾ ਚਾਹ ਤੇ ਲੱਗ ਗਏ ਮੁਸਲਮਾਨ ਜੀ? ਇੱਦਾਂ ਨਹੀਂ ਆਪਾਂ ਕਰਨਾ ਜੀ, ਬਹੁਤ ਮਿਹਰਬਾਨੀ। ਆਪਾਂ ਸਿੱਖ ਹੈ, ਹਿੰਦੂ ਹੈ, ਮੁਸਲਮਾਨ ਹੈ, ਬਹੁਤ ਮਿਹਰਬਾਨੀ, ਮੈਂ ਮਾਫ਼ੀ ਚਾਹੁੰਦਾ ਜੀ ਜਦੋਂ ਵੀ ਤੁਸੀਂ ਲਾਈਨ 'ਤੇ ਆਉਂਦੇ ਹੋ। ਸਾਡਾ ਮਕਸਦ ਨਹੀਂ ਹੁੰਦਾ ਕਿ ਅਸੀਂ ਤੁਹਾਨੂੰ ਆਫ ਦਾ ਲਾਈਨ ਕਰੀਏ, ਹੈ ਜੀ। ਸੋ ਪਰ ਕਿਸੇ ਵੀ ਇੱਕ ਫਿਰਕੇ ਦੀਆਂ ਘਾਟਾਂ ਵਾਧਾਂ ਬਾਰੇ ਗੱਲ ਕਰਨਾ ਇਹਨਾਂ ਪ੍ਰੋਗਰਾਮਾਂ 'ਚ ਆਪਣੀ ਜ਼ਿੰਮੇਵਾਰੀ ਨਹੀਂ ਹੈ, ਮੈਂ ਮਾਫ਼ੀ ਚਾਹੁੰਦਾ, ਬਹੁਤ ਮਿਹਰਬਾਨੀ ਤੁਹਾਡੀ। ਸੋ ਸਾਰੇ ਆਪਾਂ ਇੱਕੋ ਜਿਹੇ ਹੀ ਹਾਂ, ਰਸਤੇ ਅਲੱਗ ਅਲੱਗ ਨੇ, ਕਹਿੰਦੇ ਨੇ ਕਿ ਜਾਂਦੇ ਸਾਰੇ ਪਰਮਾਤਮਾ ਵੱਲ ਨੂੰ ਹੀ ਨੇ। ਸੋ ਆਪੋ ਆਪਣਾ ਰਸਤਾ ਸਾਰਿਆਂ ਨੂੰ ਪਿਆਰਾ ਹੋਵੇ, ਆਪੋ ਆਪਣਾ ਸੱਭਿਆਚਾਰ, ਆਪੋ ਆਪਣੇ ਰੀਤੀ ਰਿਵਾਜ਼ 'ਤੇ ਹਰੇਕ ਨੂੰ ਬੜਾ ਮਾਣ ਹੁੰਦਾ, ਆਪੋ ਆਪਣੇ ਪਰਿਵਾਰਾਂ ਦੇ ਵਿੱਚ ਆਪਾਂ ਵੱਸਦੇ ਹਾਂ, ਹਾਂਜੀ ਆਪਣੇ ਘਰ ਦੇ ਸਿਸਟਮ 'ਤੇ ਸਾਰਿਆਂ ਨੂੰ ਬੜਾ ਮਾਣ ਹੁੰਦਾ, ਉਸ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਡਿਸਟਰਬੈਂਸ ਬਾਹਰੀ ਆਪਾਂ ਕਦੀ ਬਰਦਾਸ਼ਤ ਨਹੀਂ ਕਰਦੇ। ਸੋ ਠੀਕ ਇਸੇ ਤਰ੍ਹਾਂ ਹੀ ਸਾਰੇ ਭਾਈਚਾਰਿਆਂ ਨੂੰ ਆਪੋ ਆਪਣੀਆਂ ਸਾਰੀਆਂ ਰਸਮਾਂ ਸਾਰੇ ਉਹਨਾਂ ਦੇ ਸੁਭਾਅ ਉਹਨਾਂ ਨੂੰ ਮੁਬਾਰਕ ਹੋਣ। ਪਰ ਆਪਾਂ ਗੱਲਬਾਤ ਇਹ ਕਰ ਰਹੇ ਹਾਂ ਕਿ ਜੇ ਫਰਜ਼ ਕਰੋ ਚਾਹ ਅਤੇ ਜੇ ਕੋਈ ਮੁਸਲਮਾਨ ਪੀਊਗਾ, ਹਿੰਦੂ ਪੀਊਗਾ ਜਾਂ ਕਿਸੇ ਵੀ ਧਰਮ 'ਚ ਯਕੀਨ ਕਰਨ ਵਾਲਾ ਕੋਈ ਵੀ ਬੰਦਾ ਇਸ ਢੰਗ ਨਾਲ ਚਾਹ ਪੀਊਗਾ ਜਿੱਦਾਂ ਕਿ ਅੱਜ ਆਪਾਂ ਗੱਲ ਕਰਦੇ ਹਾਂ ਤਾਂ ਉਹਨੂੰ ਨੁਕਸਾਨ ਜ਼ਰੂਰ ਹੋਏਗਾ। ਇਹ ਨਹੀਂ ਗਾ ਕਿ ਮੁਸਲਮਾਨ ਨੂੰ ਹੋਣਾ, ਹਿੰਦੂ ਨੂੰ ਨਹੀਂ ਹੋਣਾ ਅਤੇ ਜਾਂ ਫਿਰ ਹਾਂਜੀ ਸਿੱਖ ਨੂੰ ਥੋੜ੍ਹਾ ਘੱਟ ਹੋਣਾ ਜਾਂ ਕਿਸੇ ਹੋਰ ਧਰਮ ਵਾਲੇ ਨੂੰ ਇੱਦਾਂ ਦੀ ਕੋਈ ਗੱਲਬਾਤ ਹੋਣੀ ਹੈ। ਸੋ ਜੋ ਵੀ ਇਹ ਨੁਕਸਾਨ ਹੈ, ਕਿਉਂਕਿ ਸਾਰੇ ਮਨੁੱਖ ਇੱਕੋ ਜਿਹੇ ਹੀ ਹੱਡ ਮੱਸ ਦੇ
ਆੜ ਮਸ ਦੇ ਬਣੇ ਹੋਏ ਆ ਨਾ, ਇਹ ਤਾਂ ਨਹੀਂ ਨਾ ਫਰਕ ਕੀਤਾ ਵੀ ਜੇ ਫਲਾਂ ਧਰਮ 'ਚ ਕੋਈ ਭਰੋਸਾ ਕਰਦਾ ਅਤੇ ਉਹ ਕਿਸੇ ਤਰ੍ਹਾਂ ਦਾ ਹੋਰ ਮਨੁੱਖ ਹੈ ਅਤੇ ਉਹ ਜੇ ਇੱਦਾਂ ਚਾਹ ਪੀਊਗਾ ਤਾਂ ਉਹਨੂੰ ਨੁਕਸਾਨ ਨਹੀਂ ਹੋਊਗਾ, ਅਤੇ ਜੇ ਫਲਾਂ ਧਰਮ ਵਾਲਾ ਕੋਈ ਬੰਦਾ ਹੈ ਹਾਂਜੀ ਅਤੇ ਉਹਨੂੰ ਬਹੁਤ ਗਰਮ ਚਾਹ ਪੀਣ ਦਾ ਕੋਈ ਜ਼ਿਆਦਾ ਨੁਕਸਾਨ ਹੋਊਗਾ, ਇੱਦਾਂ ਦੀ ਗੱਲਬਾਤ ਨਹੀਂ ਹੈ। ਸੁਰ ਸਾਗਰ ਜੀ, ਸਤਿ ਸ੍ਰੀ ਅਕਾਲ ਜੋਲ ਸਾਹਿਬ, ਕੀ ਹਾਲ ਹੈ ਜੀ ਸਰਦਾਰ ਸਾਹਿਬ? ਬਸ ਮਿਹਰਬਾਨੀ ਤੁਹਾਡੀ ਜੋਲ ਸਾਹਿਬ। ਵੈਸੇ ਚਾਹ ਚੰਗੀ ਚੀਜ਼ ਤਾਂ ਨਹੀਂ ਹੈ। ਅੱਛਾ ਜੀ, ਵਿਗਿਆਨੀ ਕਹਿੰਦੇ ਇਹਨਾਂ ਕੈਂਸਰ ਵੀ ਹੋ ਜਾਂਦਾ। ਅਸੀਂ ਵੈਸੇ ਚਾਹ ਜਿਹੜੀ ਪੀਂਦੇ ਹਾਂ ਕਾਫੀ ਦੇਰ ਹੋ ਗਈ ਆ, ਪਈ ਪਾਣੀ ਬੋਇਲ ਕਰਕੇ ਪੱਤੀ ਉਹਦੇ 'ਚ ਇੱਕ ਲੈ ਲੈਣੀ ਆ ਅਤੇ ਉਹ ਨਾਲ ਦੋ ਕੱਪ ਬਣਾ ਲੈਣੇ ਆ। ਅੱਛਾ ਜੀ, ਅਤੇ ਉਹਦੇ 'ਚ ਥੋੜ੍ਹਾ ਜਿਹਾ ਮਾੜਾ ਜਿਹਾ ਸ਼ੂਗਰ ਪਾ ਲੈਣੀ ਤਾਂ ਚਮਚੇ ਨਾਲ ਹੀ ਦੁੱਧ ਪਾਈਦਾ ਉਹਦੇ ਵਿੱਚ। ਸਵਾਲ ਦਾ ਜਵਾਬ ਕੀ ਆ ਜੀ? ਹਾਂਜੀ, ਸਵਾਲ ਦਾ ਜਵਾਬ ਤਾਂ ਇਹੀ ਹੈਗਾ ਵੀ ਕੈਂਸਰ ਹੋ ਜਾਂਦਾ ਚਾਹ ਦੇ ਨਾਲ, ਕਹਿੰਦੇ ਵੀ ਵਿਗਿਆਨੀ ਸਿੱਧ ਕੀਤਾ ਇਹ ਇਸ ਵੇਲੇ। ਅੱਛਾ ਜੀ, ਤੇ ਫਿਰ ਮਤਲਬ ਕਿ ਬਾਕੀ ਜਿਹੜੇ ਖਾਣ ਪੀਣ ਦਾ ਤਾਂ ਕੁਛ ਵੀ ਜੋਲ ਸਾਹਿਬ ਹੈਗਾ, ਜਿਹੜੀ ਇੱਕ ਦੇਸੀ ਖਾਣਾ ਦੇਸੀ ਆਪਣਾ ਖਾਣਾ ਹੈਗਾ ਉਹ ਤੋਂ ਬਗੈਰ ਸਾਰੇ ਨਸ਼ੇ ਹੀ ਹੈਗੇ ਆ। ਓਕੇ, ਹਾਂਜੀ, ਤੁਸੀਂ ਕੋਈ ਚੀਜ਼ ਵੀ ਲੈ ਲਓ ਇੱਕ ਹੈਬਿਟ ਬਣ ਜਾਂਦੀ ਆ ਬੰਦੇ ਦੀ। ਮੈਂ ਹਰ ਇੱਕ ਚੀਜ਼ ਛੱਡ ਕੇ ਦੇਖੀ ਆ, ਮੈਂ 3 ਮਹੀਨੇ ਰੋਟੀ ਵੀ ਛੱਡ ਕੇ ਦੇਖੀ ਆ ਜੇ ਤੁਹਾਨੂੰ ਸੱਚ ਦੱਸਾਂ। ਅੱਛਾ ਜੀ, ਫਰੂਟ ਔਰ ਵੈਜੀਟੇਬਲ ਤੇ ਕੱਟ ਕੇ ਦੇਖਿਆ 3 ਮਹੀਨੇ, ਮੈਂ ਕਿਹਾ ਵੀ ਕੋਈ ਚੀਜ਼ ਵੀ ਐਸੀ ਨਹੀਂ ਜਿਹੜੀ ਨਹੀਂ ਬੰਦਾ ਛੱਡ ਸਕਦਾ ਅਗਰ ਮਨ ਸਟਰੋਂਗ ਹੋਵੇ ਤਾਂ। ਠੀਕ ਹੈ ਜੀ, ਕੀ ਨਾਂ ਤੁਹਾਡਾ ਇਸ ਵੇਲੇ? ਹਾਂਜੀ, ਆਪ ਜੀ ਦਾ ਨਾਮ? ਮੇਰਾ ਨਾਂ ਰਾਮ ਸਿੰਘ ਹੈ ਜੀ। ਰਾਮ ਸਿੰਘ ਜੀ, ਬਹੁਤ ਮਿਹਰਬਾਨੀ, ਕਮਾਲ ਦੀਆਂ ਗੱਲਾਂ ਤੁਸੀਂ ਕੀਤੀਆਂ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ, ਬੜੀ ਮਿਹਰਬਾਨੀ ਹੈ। ਕਈ ਲੋਕ ਕਹਿ ਦਿੰਦੇ ਨਾ ਕਿ ਜੀ ਅਸੀਂ ਸ਼ਰਾਬ ਛੱਡਾਂਗੇ ਪਰ ਗਾਂ ਵਿਸਾਖੀ ਆਊਗੀ ਦਿਵਾਲੀ ਆਊਗੀ ਅਸੀਂ ਫਿਰ ਸਹੁੰ ਪਾਵਾਂਗੇ ਫਿਰ ਅਸੀਂ ਕਿਤੇ ਜਾ ਕੇ ਛੱਡਾਂਗੇ। ਹਾਂਜੀ, ਲਿਖਣਾ ਪਰ ਸਾਰਿਆਂ ਨੂੰ ਪਤਾ ਕਿ ਸਹੁੰ ਤਾਂ ਝੂਠੇ ਲੋਕ ਖਾਂਦੇ ਨੇ, ਜਿਨ੍ਹਾਂ ਨੇ ਕੁਝ ਕਰਨਾ ਉਹ ਕਰਨਗੇ ਉਹ 'ਤੇ ਐਕਸ਼ਨ ਲੈਣਗੇ। ਹਾਂਜੀ, ਉਹ ਵਿਸਾਖੀ ਦਿਵਾਲੀ ਜਾਂ ਕਿਸੇ ਦਿਨ ਦਿਹਾੜ ਦੀ ਉਡੀਕ ਥੋੜ੍ਹੋ ਕਰਨਗੇ ਕਿ ਉੱਧਰ ਨੂੰ ਜਾ ਕੇ ਪਹਿਲਾਂ ਸਹੁੰ ਪਾਵਾਂਗੇ ਫਿਰ ਅਸੀਂ ਜਾ ਕੇ ਸ਼ਰਾਬ ਛੱਡਾਂਗੇ, ਅਤੇ ਉਹ ਕਈ ਵਾਰ ਸਾਰੀ ਉਮਰ ਉਹ ਕੁਝ ਵੀ ਨਹੀਂ ਕਰ ਪਾਉਂਦੇ, ਨਾ ਛੱਡ ਪਾਉਂਦੇ ਨੇ ਨਾ ਕੁਝ ਹੋਰ। ਸੁਰ ਸਾਗਰ ਜੀ, ਹੈਲੋ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਹਾਂਜੀ ਬੋਲੋ। ਮੈਂ ਬੋਲਦੀ ਹਾਂ ਜੀ। ਜੀ, ਕੀ ਨਾਂ ਤੁਹਾਡਾ? ਮੇਰਾ ਨਾਮ ਮਹਿੰਦਰ ਕੌਰ ਹੈ। ਮਹਿੰਦਰ ਕੌਰ ਜੀ, ਕੀ ਜਵਾਬ ਹੈ ਜੀ ਗਰਮ ਚਾਹ ਪੀਣ ਦਾ ਨੁਕਸਾਨ? ਪਹਿਲਾਂ ਤਾਂ ਦਿਲ ਕਮਜ਼ੋਰ ਹੁੰਦਾ। ਅੱਛਾ ਜੀ, ਦੂਸਰੀ ਦਿਮਾਗ ਜਿਸ ਵੇਲੇ ਚਾਹ ਪੀਂਦੇ ਨਹੀਂ ਪੀਂਦੇ ਹੈ ਸਿਰ ਦੁਖਦਾ। ਸਿਰ ਵੀ ਦੁਖਦਾ? ਅੱਛਾ, ਜਦੋਂ ਚਾਹ ਜਦੋਂ ਨਹੀਂ ਪੀਂਦੇ ਫਿਰ ਸਿਰ ਦੁਖਦਾ। ਅੱਛਾ, ਜਦੋਂ ਬਹੁਤ ਗਰਮ ਗਰਮ ਚਾਹ ਪੀ ਲੈਂਦੇ ਹਾਂ ਉਦੋਂ ਕੀ ਨੁਕਸਾਨ ਹੁੰਦਾ? ਉਹਦਾ ਕੈਂਸਰ ਵੀ ਹੋ ਸਕਦਾ, ਦਿਲ ਵੀ ਕਮਜ਼ੋਰ ਹੁੰਦਾ, ਕਈ ਕੁਛ ਹੁੰਦਾ ਇਹਨਾਂ ਜੀ। ਅੱਛਾ ਜੀ, ਬਹੁਤ ਮਿਹਰਬਾਨੀ ਤੁਹਾਡੀ, ਮਹਿੰਦਰ ਕੌਰ ਭੈਣ ਜੀ। ਹਾਂਜੀ, ਮੈਂ ਤਾਂ ਕਦੇ ਜ਼ਿੰਦਗੀ 'ਚ ਚਾਹ ਹੀ ਨਹੀਂ ਪੀਤੀ ਹੀ ਨਹੀਂ ਮੈਂ ਤਾਂ। ਅੱਛਾ ਜੀ, ਫਿਰ ਤੁਸੀਂ ਬਚੇ ਹੋਏ ਹੋ ਇਹਨਾਂ ਸਾਰੀਆਂ ਕਹਿ ਲਓ ਕਿ ਬਿਮਾਰੀਆਂ ਤੋਂ। ਹੈ ਜੀ, ਬਹੁਤ ਮਿਹਰਬਾਨੀ, ਬਹੁਤ ਧੰਨਵਾਦ ਮਹਿੰਦਰ ਕੌਰ ਜੀ। ਸੁਰ ਸਾਗਰ ਜੀ, ਹੈਲੋ। ਹੈਲੋ, ਸਤਿ ਸ਼੍ਰੀ ਅਕਾਲ ਜੀ। ਜੀ, ਸਤਿ ਸ਼੍ਰੀ ਅਕਾਲ। ਐਸਪੀਜੀ ਪ੍ਰੋਡਿਊਸ ਕਰਦੀ ਹੈ ਜਿਹੜੀ ਕਿ ਡਾਈਜੈਸਟ ਸਿਸਟਮ ਨੂੰ ਖਰਾਬ ਕਰਦੀ ਹੈ, ਦੋ ਵਾਰੀ ਚਾਹ ਪੀਣੀ ਇਸ ਦਿਨ ਜਿਹੜੀ ਐਵਰੀ ਹਾਫ ਐਨ ਆਵਰ ਕਈ ਲੋਕੀ ਪੀਂਦੇ, ਬਾਕੀ ਜਿਹੜੇ ਸਹੁੰਆਂ ਖਾਂਦੇ ਨੇ ਉਹ ਕਮਜ਼ੋਰ ਲੋਕ ਹੁੰਦੇ ਟੈਸਟ ਮਾਨਸਿਕ ਤੌਰ ਤੇ ਕਮਜ਼ੋਰ ਲੋਕ। ਅੱਛਾ, ਹਾਂਜੀ ਬਿਲਕੁਲ। ਜਾਂ ਉਹ ਬਹਾਨਾ ਭਾਲਦੇ ਨੇ ਆਪਣੀ ਜਿਹੜੀ ਕਮਜ਼ੋਰੀ ਨੂੰ ਅੱਗੇ ਨਾ ਅੱਗੇ ਹਾਂ ਜੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਆਦਤ ਨੂੰ ਨਾ ਸੁਧਾਰਨ ਲਈ। ਕੀ ਨਾਂ ਤੁਹਾਡਾ? ਸੁਖਵਿੰਦਰ। ਆਦਤ ਦੇ ਗੁਲਾਮ ਨਹੀਂ ਹੋਣਾ ਚਾਹੀਦਾ, ਕੋਈ ਵੀ ਚੀਜ਼ ਹੈ ਆਦਤ ਦੇ ਗੁਲਾਮ ਨਹੀਂ ਹੋਣਾ ਚਾਹੀਦਾ। ਠੀਕ ਹੈ ਸੁਖਵਿੰਦਰ ਕੌਰ ਭੈਣ ਜੀ, ਬਹੁਤ ਮਿਹਰਬਾਨੀ। ਪ੍ਰੋਗਰਾਮ ਦੇ ਵਿੱਚ ਆਉਣਾ ਵੱਡੀ ਗੱਲ ਹੈ ਜੀ। ਦੇਖੋ ਇਹਨਾਂ ਨੇ ਕਿੰਨੀਆਂ ਕਮਾਲ ਦੀਆਂ ਗੱਲਾਂ ਕੀਤੀਆਂ ਨੇ ਕਿ ਜਦੋਂ ਅਸੀਂ ਕੋਈ ਕੰਮ ਨਹੀਂ ਕਰਨਾ ਫਿਰ ਅਸੀਂ ਬਹਾਨੇ ਭਾਲੀ ਜਾਂਦੇ ਹਾਂ ਜੀ, ਫਲਾਣੇ ਦਿਨ ਨੂੰ ਕਰਾਂਗੇ, ਇੱਦਾਂ ਕਰਾਂਗੇ, ਕੋਈ ਤਿਉਹਾਰ ਆਊਗਾ ਫਿਰ ਪਹਿਲਾਂ ਸਹੁੰ ਪਾਵਾਂਗੇ ਗੁਰਦੁਆਰੇ ਜਾ ਕੇ ਫਿਰ ਕਿਤੇ ਜਾ ਕੇ ਛੱਡਾਂਗੇ, ਅਤੇ ਛੱਡਣ ਛੁੱਡਣ 'ਤੇ ਕੁਛ ਹੁੰਦਾ ਹੀ ਨਹੀਂ। ਸੁਰ ਸਾਗਰ ਜੀ, ਹੈਲੋ, ਬੋਲੋ ਜੀ, ਬੋਲੋ। ਹੈਲੋ, ਹਾਂਜੀ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਕੀ ਜਵਾਬ ਹੈ ਭਾਈ ਸਾਹਿਬ? ਹਾਂਜੀ, ਜਵਾਬ ਇਹਦਾ ਡੋਲ ਸਾਹਿਬ ਇਹ ਆ, ਇਹ ਸਾਡਾ ਜਿਹੜਾ ਲਿਵਰ ਆ ਹਨਾ ਉਹ ਕਮਜ਼ੋਰ ਕਰਦੀ ਆ, ਤੇ ਫਿਰ ਸਾਡੇ ਅੰਦਰ ਤੇਜ਼ਾਬੀ ਮਾਦਾ ਜ਼ਿਆਦਾ ਬਣਦਾ, ਤੱਤੀ ਚਾਹ ਪੀਣ ਦੇ ਇਹ ਨੁਕਸਾਨ ਆ। ਅੱਛਾ ਜੀ, ਤੱਤੀ ਚਾਹ ਪੀਣ ਦੇ ਨਾਲ ਲੋ ਜੀ ਜੋ ਸਾਡਾ ਲਿਵਰ ਹੈ ਨਾ, ਹਾਂਜੀ, ਉਸ ਦਾ ਨੁਕਸਾਨ ਹੁੰਦਾ ਹੈ। ਹਾਂਜੀ, ਕੀ ਨਾਂ ਤੁਹਾਡਾ ਜੀ? ਮੇਰਾ ਨਾਮ ਹੀਰਾ ਆ ਜੀ। ਹੀਰਾ ਸਿੰਘ ਜੀ, ਕਿੱਦਾਂ ਦੀ ਚਾਹ ਪੀਂਦੇ ਤੁਸੀਂ? ਮੈਂ ਤਾਂ ਚਾਹ ਵੈਸੇ ਤੱਤੀ ਬਹੁਤ ਪੀਂਦਾ, ਪਰ ਮੈਂ ਹੁਣ ਛੱਡ ਰਿਹਾ। ਛੱਡ ਰਿਹਾ, ਬਹੁਤ ਮਿਹਰਬਾਨੀ। ਤੇ ਲਓ ਜੀ, ਜੇ ਸਾਡਾ ਪ੍ਰੋਗਰਾਮ ਸੁਣ ਕੇ ਇੱਕ ਵੀ ਵਿਅਕਤੀ ਦਾ ਇਹ ਵੱਡਾ ਨੁਕਸਾਨ ਹੁਣ ਉਹ ਬਚ ਜਾਏ ਤੇ ਫਿਰ ਆਪਾਂ ਸਫਲ ਹਾਂ। 416-741-9600 ਟੈਲੀਫੋਨ ਨੰਬਰ 'ਤੇ ਟੈਲੀਫੋਨ ਕਰਕੇ ਤੁਸੀਂ ਸਾਡੇ ਸਰੋਤਿਆਂ ਅਤੇ ਦਰਸ਼ਕਾਂ ਨੂੰ ਸਿਰਫ ਇਹ ਦੱਸਣ ਦੀ ਕੋਸ਼ਿਸ਼ ਕਰ ਰਹੇ ਹੋ, ਕਿਉਂਕਿ ਜਾਣਾ ਨਾ ਸਾਡੇ ਖਰਚੇ 'ਤੇ ਇੱਕ ਜਗ੍ਹਾ 'ਤੇ, ਅਤੇ ਫਿਰ ਜਵਾਬ ਦੇਣ ਦੀ ਵੀ ਕੋਸ਼ਿਸ਼ ਕਰ ਰਹੇ ਹੋ ਤੁਸੀਂ, ਲਾਈਨਾਂ ਸਾਰੀਆਂ ਜਗਮਗਾ ਰਹੀਆਂ ਨੇ, ਕਿ ਤੱਤੀ ਤੱਤੀ ਚਾਹ ਪੀਣ ਦਾ ਕੋਈ ਨੁਕਸਾਨ ਹੈ?
चाह दे वैसे बड़े तुसी नुकसान गिना रहे हो ते नाल दी नाल एक दिन विच कई कई बार पीवी भी जा रहे हो, कमाल दी गल है ना। ते नाले असीं बड़े कोई फायदा किसी ने कोई बहुत इहदा गिनाया नहीं वैसे अजे तक, पर फिर भी रोज़ किन्नी बारी चाह पीती जांदी है जी, ते नाले दे किन्ने नुकसान वह भी सानू पता है ना, हैरानी दी गल। सुर सागर जी, हाँ जी, सत श्री अकाल जी, की हाल है जी तुहाडा? हाँ मैं ठीक हाँ। की जवाब है? हाँ जी, की जवाब है सवाल दा? ओ हाँ जी, मैं साढ़े सारे दादे परदादे चाह पी रहा जो पींदे आ। हाँ जी, ता पहला तो कभी सुनया नहीं पी हैगा ऐदा कोई कैंसर हो सकता है एंड स्टफ। जे नवीं स्टडीज शो होंगी फिर तो असि बिलीव करांगे, पर उदा तो सारे असि पीने आ चाह। की ना तुहाडा? मेरा नाम हरनीत है। हरनीत, किन्नी उम्र है तुहाडी? मैं 14 साल दी हां। तुसी चाह पीने आ? हां जी मैं चाह पीनी हां। रोज किन्नी बारी? रोज एक दो बारी पी लईदी आ। किन्नी क तत्ती हुंदी आ ओ चाह? ठीक हुंदी आ, इन्नी तत्ती भी नहीं रखी थी। पीण वाली हुंदी आ ना? हां जी। ते फिर जेड़ी नुकसान दी असीं अज गल कर रहे हां ओ तुहानू नहीं होएगा। बहुत मेहरबानी हरनीत, थैंक यू। सुर सागर जी, सत श्री अकाल वीर जी, की हाल है जी तुहाडा? ठीक है वीर जी। जी की जवाब है? तत्ती चाह पीण दे नाल जिहड़े अपने इनसाइड मूंह दे विच बहुत पतला टिशू हुंदा है ना, स्किन टिशू, ओह जल जांदा है ते उत्थे फिर ब्लिस्टर बणने शुरू होंदे आ, ब्लिस्टर तों फिर गाम बीमारी वध जांदी है। अच्छा जी, तेजाबी मादा जे बन भी गया ते उहदा नुकसान की है? ਉਹ ਫਿਰ ਅੰਦਰੋਂ ਜਾਣ ਲੱਗ ਜਾਂਦਾ ਆਪਣਾ ਸਰੀਰ, ਪੇਟ ਖਰਾਬ ਹੋਣ ਲੱਗ ਜਾਂਦਾ ਉਹਦੇ ਨਾਲ। ਅੱਛਾ ਜੀ, ਕੀ ਨਾਂ ਤੁਹਾਡਾ? ਮਨਜਿੰਦਰ ਸਿੰਘ ਗਰੇਵਾਲ। ਮਨਜਿੰਦਰ ਗਰੇਵਾਲ ਜੀ, ਬਹੁਤ ਮਿਹਰਬਾਨੀ ਤੁਹਾਡੀ, ਲਾਈਨਾਂ ਆ ਰਹੀਆਂ ਨੇ ਸਾਰੀਆਂ। ਲਓ ਜੀ, ਤੁਸੀਂ ਲਗਾਤਾਰ ਜਵਾਬ ਦੇਣ ਦੀ ਕੋਸ਼ਿਸ਼ ਕਰ ਰਹੇ ਹੋ ਕਿ ਜਦੋਂ ਅਸੀਂ ਕਿ ਬਹੁਤ ਤੱਤੀ ਤੱਤੀ ਹਾਂਜੀ ਚਾਹ ਪੀਣ ਦੀ ਕੋਸ਼ਿਸ਼ ਕਰਦੇ ਹਾਂ ਅਤੇ ਉਹਦੇ ਨਾਲ ਸਾਡਾ ਕੋਈ ਬੜਾ ਵੱਡਾ ਨੁਕਸਾਨ ਹੋ ਰਿਹਾ ਹੁੰਦਾ ਜਿਹਦਾ ਕਿ ਜਦੋਂ ਸਾਨੂੰ ਅੱਗੇ ਚੱਲ ਕੇ ਪਤਾ ਲੱਗਦਾ ਅਤੇ ਫਿਰ ਅਸੀਂ ਆਪਣੀ ਜ਼ਿੰਮੇਵਾਰੀ ਲੈਣ ਤੋਂ ਭੱਜਣ ਲੱਗਦੇ ਹਾਂ। ਉਹ ਭੈਣ ਜੀ ਦੱਸ ਕੇ ਗਏ ਆ ਸੁਖਵਿੰਦਰ ਹੋਣੀ ਕਿ ਕਮਜ਼ੋਰ ਲੋਕਾਂ ਦੀ ਗੱਲ ਹੈ ਨਾ, ਕਿ ਜੇ ਆਪਣੀ ਕੋਈ ਗਲਤੀ ਕਰ ਲਈ ਉਹਨੂੰ ਮੰਨਣਾ ਵੀ, ਵੈਸੇ ਮੰਨਣ ਲਈ ਵੀ ਹੌਸਲਾ ਚਾਹੀਦਾ, ਫਰਾਖ ਦਿਲੀ ਚਾਹੀਦੀ ਹੈ, ਲੇਕਿਨ ਮੰਨਣ ਤੋਂ ਅਸੀਂ ਭੱਜਦੇ ਹਾਂ। ਫਿਰ ਅਸੀਂ ਕਹਿੰਦੇ ਕਿ ਨਹੀਂ ਜੀ, ਇਹ ਤਾਂ ਕਿਸਮਤ ਦਾ ਕਸੂਰ ਹੈ, ਮੇਰਾ ਕੋਈ ਕਸੂਰ ਨਹੀਂ, ਕਿਉਂਕਿ ਮੈਂ ਤਾਂ ਸਾਰੀ ਜ਼ਿੰਦਗੀ ਕਦੀ ਕੋਈ ਗਲਤੀ ਕੀਤੀ ਹੀ ਨਹੀਂ, ਨਾ ਮੈਂ ਕਦੀ ਕੋਈ ਕਰ ਸਕਦਾ ਜਾਂ ਕਰ ਸਕਦੀ ਹਾਂ। ਸੁਰ ਸਾਗਰ ਜੀ, ਹੈਲੋ ਜੀ, ਸਤਿ ਸ਼੍ਰੀ ਅਕਾਲ। ਹੈਲੋ, ਹੈਲੋ ਜੀ, ਬੋਲੋ ਭਾਈ ਸਾਹਿਬ। ਸਤਿ ਸ਼੍ਰੀ ਅਕਾਲ ਜੀ। ਜੀ ਕੀ ਜਵਾਬ ਹੈ ਜੀ? ਹਾਂਜੀ, ਜਵਾਬ ਚਾਹ ਪੀਣ ਦਾ ਨਾ, ਜਿਹੜਾ ਚਾਹ ਕੋਈ ਪੀਣੀ ਕੋਈ ਨੁਕਸਾਨ ਦੇ ਨਹੀਂ ਹੈਗੀ। ਅੱਛਾ ਜੀ, ਪਹਿਲੀ ਗੱਲ ਹੈ ਕਿ ਪ੍ਰੈਪਰੇਸ਼ਨ ਜਿਹੜੀ ਚਾਹ ਦੀ ਆ ਉਹ ਹਿਸਾਬ ਦੀ ਹੋਣੀ ਚਾਹੀਦੀ ਆ। ਅੱਛਾ, ਉਹਦੇ ਵਿੱਚ ਚਾਹ ਜ਼ਿਆਦਾ ਨਹੀਂ ਪਾਉਣੀ ਚਾਹੀਦੀ, ਪੱਤੀ ਨਹੀਂ ਜ਼ਿਆਦਾ ਪਾਉਣੀ ਚਾਹੀਦੀ। ਹਾਂਜੀ, ਅਸੀਂ ਆਪਣੇ ਜਿਸ ਤਰ੍ਹਾਂ ਅਸੀਂ ਪੀਂਦੇ ਹਾਂ ਚਾਹ ਆਪਣੇ ਘਰ, ਪਾਣੀ ਪਾਣੀ ਦੇ ਵਿੱਚ ਅਦਰਕ ਨੂੰ ਉਬਾਲ ਲਓ ਪਹਿਲਾਂ। ਅੱਛਾ ਜੀ, ਛਿਲਕੇ ਅਦਰਕ ਨੂੰ ਪਾ ਦਿਓ, ਤਿੰਨ ਚਾਰ ਮਿੰਟ ਜਦੋਂ ਉਹਦਾ ਰਸ ਨਿਕਲ ਜਾਏ ਉਹਦੇ ਬਾਅਦ ਫਿਰ ਚਾਹ ਪਾਓ ਚੀਨੀ ਪਾ ਕੇ ਉਹਨੂੰ ਮਨੇ ਇੰਨਾ ਇੰਨਾ ਰਿੰਨੋ ਕਿ ਜ਼ਿਆਦਾ ਕੌੜੀ ਨਾ ਹੋ ਜਾਏ। ਅੱਛਾ ਜੀ, ਦੋ ਤਿੰਨ ਮਿੰਟ ਤੱਕ ਉਹਨੂੰ ਰਿੰਨੋ। ਹਾਂਜੀ, ਉਹਦੇ ਬਾਅਦ ਤੁਸੀਂ ਪੀ ਕੇ ਵੇਖੋ, ਕੋਈ ਕੋਈ ਇਹਦਾ ਬੈਡ ਇਫੈਕਟ ਨਹੀਂ ਹੁੰਦਾ। ਅੱਛਾ, ਜਦੋਂ ਲੇਕਿਨ ਜੇ ਬਣ ਗਈ ਬੜੀ ਵਧੀਆ ਚਾਹ ਬਣਾ ਲਈ ਤੁਸੀਂ, ਹੈ ਨਾ ਜੀ, ਪਰ ਤੁਸੀਂ ਬਹੁਤ ਗਰਮ ਗਰਮ ਜਦੋਂ ਪੀ ਲਈ ਫਿਰ ਕੀ ਨੁਕਸਾਨ ਹੋਊਗਾ? ਨਹੀਂ ਨਹੀਂ ਨਹੀਂ, ਗਰਮ ਪੀਣ ਨਾਲ ਕੋਈ ਇੰਨਾ ਗਰਮ ਕਦੇ ਮੂੰਹ ਨਹੀਂ ਖਾ ਲੈਣਾ ਆਪਣਾ, ਜਿੰਨੀ ਤੁਸੀਂ ਮੈਨੇ ਸਿਪ ਕਰ ਸਕਦੇ ਹੋ ਅਰਮਾਨ ਨਾਲ ਉਹਨੇ ਉਹਨੇ ਪੀਓ। ਅੱਛਾ ਜੀ, ਕੋਈ ਫਰਕ ਨਹੀਂ ਪੈਂਦਾ ਇਹਦੇ ਨਾਲ। ਕੀ ਨਾਮ ਤੁਹਾਡਾ ਸਰਦਾਰ ਜੀ? ਡੇਲੀ ਸਰਦਾਰ ਜੀ, ਅੱਜ ਦਾ ਨਾਮ? ਮੇਰਾ ਨਾਮ ਜਸਵੰਤ ਸਿੰਘ ਹੈ ਜੀ। ਜਸਵੰਤ ਸਿੰਘ ਜੀ, ਸਰਦਾਰ ਸਾਹਿਬ ਬਹੁਤ ਮਿਹਰਬਾਨੀ ਤੁਹਾਡੀ, ਧੰਨਵਾਦ। ਲਓ ਜੀ, ਇਹਨਾਂ ਨੇ ਕਮਾਲ ਦੀ ਗੱਲ ਕੀਤੀ ਹੈ, ਵੈਸੇ ਚਾਹ ਬਣਾਉਣ ਦੀ ਕਹਿ ਲਓ ਕਿ ਤੰਦਰੁਸਤ ਚਾਹ ਬਣਾਉਣ ਦੀ ਇਹਨਾਂ ਨੇ ਆਪਣੇ ਵੱਲੋਂ ਤੁਹਾਨੂੰ ਵਿਧੀ ਦੱਸੀ ਆ, ਅਤੇ ਜੋ ਤੁਹਾਨੂੰ ਠੀਕ ਲੱਗਦੀ ਹੋਵੇ ਤਾਂ ਅਪਣਾ ਸਕਦੇ ਹੋਵੋਗੇ, ਪਰ ਲੇਕਿਨ ਕਿ ਜੇ ਤੁਸੀਂ ਬਹੁਤ ਵਧੀਆ ਵੀ ਫਰਜ਼ ਕਰੋ ਚਾਹ ਬਣਾ ਲਈ, ਹਾਂਜੀ ਆਪਣੇ ਆਪ ਦੇ ਵਿੱਚ ਸਾਰੇ ਫਾਰਮੂਲੇ ਵਰਤ ਕੇ, ਲੇਕਿਨ ਕਿ ਜੇ ਉਹਨੂੰ ਸੜਦੀ ਸੜਦੀ ਨੂੰ ਤੁਸੀਂ ਪੀਣ ਲੱਗ ਗਏ, ਹਾਂਜੀ ਅਤੇ ਨੁਕਸਾਨ ਤਾਂ ਉਹਦੇ ਨਾਲ ਵੀ ਹੋਵੇਗਾ। ਸੁਰ ਸਾਗਰ ਜੀ, ਹੈਲੋ ਜੀ, ਅੰਕਲ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਬਸ ਠੀਕ ਹੈ, ਤੁਸੀਂ ਸੁਣਾਓ? ਬਹੁਤ ਵਧੀਆ, ਚੜ੍ਹਦੀ ਕਲਾ, ਕੀ ਜਵਾਬ ਹੈ? ਸੋ ਇੱਕ ਮੈਂ ਪਹਿਲਾਂ ਦੁੱਧ ਹੀ ਪੀਂਦੀ ਹੁੰਦੀ ਸੀ ਸਵੇਰੇ ਰਾਤ ਨੂੰ ਲੰਚ ਟਾਈਮ, ਰਾਈਟ, ਤੇ ਮੰਮੀ ਨੇ ਚਾਹ ਬਣਾ ਕੇ ਦਿੱਤੀ ਇੱਕ ਵਾਰੀ ਤੇ ਚਾਹ ਪੀ ਲਈ, ਹੁਣ ਮੈਂ ਚਾਹ ਤੇ ਗਿੱਜੀ ਵੀ ਆ ਤੇ ਦੁੱਧ ਵੀ ਛੱਡ ਗਏ, ਪਰ ਇਨ ਮਾਈ ਓਪੀਨੀਅਨ ਚਾਹ ਬਹੁਤ ਹੀ ਚੰਗੀ ਆ, ਕਿਉਂਕਿ ਈਵਨ ਜੇ ਸੌਂਫ ਪਾ ਲਓ, ਜਮੈਨ ਪਾ ਲਓ ਜਾਂ ਦਾਲ ਚੀਨੀ ਪਾ ਲਓ, ਆਈ ਥਿੰਕ ਇਟਸ ਰੀਲੀ ਗੁੱਡ ਫਾਰ ਯਰ ਹੈਲਥ। ਤੁਹਾਡਾ ਨਾਮ ਕੀ ਹੈ? ਮਨੀਤ। ਮਨੀਤ, ਤੁਹਾਡੀ ਉਮਰ ਕਿੰਨੀ ਹੈ? 18। ਤੇ ਤੁਸੀਂ ਸਵਾਲ ਦਾ ਜਵਾਬ ਦੇਣ ਲਈ ਪ੍ਰੋਗਰਾਮ ਚ ਆਏ ਆ ਨਾ? ਹਾਂਜੀ। ਸਵਾਲ ਤੁਸੀਂ ਸੁਣਿਆ ਸੀ? ਨਹੀਂ।
ओके, तो सवाल का जवाब देन आ गए पर सवाल सुनिया नहीं। सुनो सवाल कि जदों असीं चाह बहुत गर्म गर्म पी लैंदे आ ते कोई बड़ा वड्डा नुकसान हुंदा है साडे शरीर दा, किहड़ा है वह नुकसान, ये जवाब देना है। मैनू तां कोई लगदा नहीं शरीर दा नुकसान हुंदा। लो जी, मनीत दे विचार अनुसार 18 साल दी नौजवान कुड़ी है कि कोई नुकसान नहीं हुंदा, ये भी एक जवाब है, देखते हैं अगे चल के। बहुत मेहरबानी। हाँ जी सुर सागर जी। हेलो जी, सत श्री अकाल। सत श्री अकाल जी। जी बोलो। हाँ जी, चाह जिदा तुसी जे गर्म गर्म पींदे आ ते तुहाडे जिहड़े गैस बन जिदा एसिड बन के भी तुहाडी ओह गैस बन जांदी आ, कुछ टाइम तो बाद फिर तुहानू जिदा हैवी फील होण लग पैंदा जिदा। अच्छा। हाँ जी, ਜੇ ਤੁਹਾਡੇ ਤੇ ਉਹ ਜਿਹੜੀ ਜਿਹੜੀ ਚਾਹ ਆ ਉਹ ਹਮੇਸ਼ਾ ਗੈਸ ਬਣਾਉਗੀ। ਓਕੇ। ਹਾਂਜੀ, ਜੇ ਜਿੱਦਾਂ ਮੈਂ ਚਾਹ ਪੀਨੀ ਇੱਕ ਟਾਈਮ ਤੇ ਠੰਡੀ ਚਾਹ, ਜਿੱਦਾਂ ਮੇਰੀ ਚਾਹ ਜਿੱਦਾਂ ਤੁਸੀਂ ਜਿੱਦਾਂ ਪਾਣੀ ਕਹਿ ਰਹੇ ਹੋ, ਜੇ ਮੈਂ ਕਿਸੇ ਦੇ ਘਰ ਵੀ ਜਾਂਦੀ ਹਾਂ ਪਈ ਰਹੂਗੀ, ਪਾਣੀ ਵਾਂਗੂ ਪੀਨੀ ਆ ਜਿੱਦਾਂ। ਪਰ ਉਹ ਕਈ ਕਹਿ ਦਿੰਦੇ ਜੀ ਇਹ ਚਾਹ ਤੁਸੀਂ ਪੀਂਦੇ ਨਹੀਂ, ਇਹਨੂੰ ਸੁੱਕਣੇ ਪਾਇਆ ਹੋਇਆ ਠੰਡੀ ਕਰਕੇ ਪੀਂਦੇ। ਹਾਂਜੀ, ਕਹਿੰਦੇ ਕਈ ਜਣ ਜਿੱਦਾਂ, ਮੈਂ ਤੁਹਾਨੂੰ ਜੀ ਆਪਣੀ ਸਟੋਰੀ ਦੱਸਦਾ ਜੀ, ਮੇਰੇ ਫਾਦਰ ਸਾਹਿਬ ਆ ਆਰਮੀ ਦੇ ਆਰਡੀਨਰੀ ਕੈਪਟਨ ਆ, ਉਹਨਾਂ ਨੇ ਅੱਜ ਤੱਕ ਚਾਹ ਨੂੰ ਟੇਸਟ ਨਹੀਂ ਕੀਤਾ। ਅੱਛਾ ਜੀ। ਹਾਂਜੀ, ਨਿੰਬੂ ਸੌਂਫ ਜਿਹੜੀਆਂ ਤਿੰਨੇ ਚਾਰ ਸੌਂਫਾਂ ਵਾਲ ਕੇ ਨਿੰਬੂ ਪਾ ਕੇ ਪੀਂਦੇ ਹੋ, ਸਾਡੀ ਜ਼ਿੰਦਗੀ 'ਚ ਤੋਂ ਪਹਿਲਾਂ ਵੀ ਨਹੀਂ ਕਦੀ ਪੀਤੀ ਉਹਨਾਂ ਨੇ। ਠੀਕ ਹੈ ਜੀ, ਕੀ ਨਾਂ ਤੁਹਾਡਾ? ਪ੍ਰਨੀਤ ਕੌਰ। ਪ੍ਰਨੀਤ ਕੌਰ ਜੀ, ਬਹੁਤ ਮਿਹਰਬਾਨੀ ਤੁਹਾਡੀ ਪ੍ਰੋਗਰਾਮ 'ਚ ਆਉਣਾ ਵੱਡੀ ਗੱਲ ਹੈ। ਇਹ ਨਹੀਂ ਗਾ ਵੀ ਜੇ ਅਸੀਂ ਚਾਹ ਨਹੀਂ ਪੀਵਾਂਗੇ ਦਿਨ ਵਿੱਚ ਕਿੰਨੀ ਕਿੰਨੀ ਵਾਰੀ, ਤਾਂ ਫਿਰ ਪਤਾ ਨਹੀਂ ਸਾਨੂੰ ਕੀ ਹੋ ਜਾਣਾ, ਕੁਝ ਵੀ ਨਹੀਂ ਹੋਣਾ, ਅਸੀਂ ਇੱਦਾਂ ਦੇ ਹੀ ਰਹਿਣਾ। ਸੋ ਆਪਾਂ ਗੱਲਾਂ ਕਰਦੇ ਹਾਂ ਹਮੇਸ਼ਾ ਕਿ ਸਾਰਾ ਕੁਝ ਅਸੀਂ ਆਪਣੀਆਂ ਨੁਕਸਾਨਾਂ ਦਾ ਖਿਆਲ ਆਪ ਰੱਖਣਾ ਹੁੰਦਾ ਹੈ, ਕਿਸਮਤ ਦਾ ਕਸੂਰ ਨਹੀਂ ਕੱਢਣਾ, ਉਹ ਥੋੜ ਦਿਲੇ ਲੋਕਾਂ ਦਾ ਕੰਮ ਹੈ, ਘੱਟ ਗਿਆਨ ਵਾਲੇ ਲੋਕਾਂ ਦਾ ਕੰਮ ਹੈ। ਸੁਰ ਸਾਗਰ ਜੀ। ਹੈਲੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਤੁਹਾਡਾ? ਠੀਕ ਹੈ ਜੀ, ਵਧੀਆ। ਕੀ ਜਵਾਬ ਹੈ? ਇਹਦਾ ਹੈਗਾ ਜੀ, ਜਿਹੜੇ ਲੋਕ ਜਿੱਦਾਂ ਗਰਮ ਚਾਹ ਪੀਂਦੇ ਆ ਉਹਨਾਂ ਲੀਵਰ ਲੀਵਰ 'ਚ ਨੁਕਸ ਪੈ ਜਾਂਦਾ ਜਾਂ ਗਲ 'ਚ ਅਲਸਰ ਬਣ ਜਾਂਦੇ ਆ। ਸੋ ਇੱਕ ਤਾਂ ਜਿਗਰ ਦੇ ਵਿੱਚ ਨੁਕਸਾਨ ਪੈ ਜਾਂਦਾ। ਹਾਂਜੀ, ਨੁਕਸ ਪੈ ਜਾਂਦਾ ਕਹਿ ਲਓ, ਅਤੇ ਦੂਸਰਾ ਗਲ ਖਰਾਬ ਹੋ ਜਾਂਦਾ। ਗਲ 'ਚ ਅਲਸਰ, ਗਲ 'ਚ ਹੈ ਜੀ, ਕਹਿ ਲਓ ਕਿ ਕੈਂਸਰ ਵਰਗਾ ਫੋੜਾ ਹੋ ਜਾਂਦਾ। ਹਾਂਜੀ ਹਾਂਜੀ, ਅਲਸਰ ਵਗੈਰਾ। ਹਾਂਜੀ, ਮੇਰੇ ਬ੍ਰਦਰ ਨੂੰ ਹੋ ਗਿਆ ਸੀਗਾ ਜੀ, ਉਹ ਮਤਲਬ ਬੱਚੇ ਨਹੀਂ ਸੀਗੇ, ਉਹ ਬਹੁਤ ਗਰਮ ਜ਼ਿਆਦਾ ਸੀਗੇ ਸ਼ੌਕੀਨ ਚਾਹ ਪੀਣ ਦੇ। ਤੇ ਕੀ ਨਾ ਤੁਹਾਡਾ? ਸੁਖਵੰਤ। ਸੁਖਵੰਤ ਭੈਣ ਜੀ, ਬਹੁਤ ਮਿਹਰਬਾਨੀ, ਤੁਸੀਂ ਆਪਣਾ ਜਵਾਬ ਦਿੱਤਾ ਜੀ, ਬੜੀ ਮਿਹਰਬਾਨੀ ਤੁਹਾਡੀ। ਸੁਰ ਸਾਗਰ ਜੀ ਬੋਲੋ ਜੀ। ਹੈਲੋ, ਬੋਲੋ। ਗਰਮ ਗਰਮ ਚਾਹ ਪੀਣ ਦਾ ਕੀ ਹੈ ਨੁਕਸਾਨ? ਸੁਰ ਸਾਗਰ ਜੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਜੀ ਬੋਲੋ। ਗਰਮ ਚਾਹ ਪੀਣ ਦਾ ਹੈਗਾ ਨੁਕਸਾਨ ਇਹ ਵੀ ਜਿਗਰ ਨੂੰ ਨੁਕਸਾਨ ਕਰਦੀ ਆ। ਜਿਗਰ ਨੂੰ ਨੁਕਸਾਨ ਕਰਦੀ ਆ? ਹਾਂਜੀ, ਤੇਜ਼ਾਬੀ ਮੈਦਾ ਬਣ ਕੇ ਨਾ ਫਿਰ ਉਹ ਦਰਦ ਹੋਣ ਲੱਗ ਪੈਂਦੀ ਆ ਗਰਮ ਚਾਹ ਪੀਵੋ ਤਾਂ। ਅੱਛਾ ਜੀ। ਹਾਂਜੀ, ਗੈਸ ਬਹੁਤ ਬਣਦੀ ਹੈ ਇਹਨਾਂ। ਓਕੇ। ਹਾਂਜੀ, ਫਿਰ ਇਹਦਾ ਵੀ ਜਿਹੜੀ ਨੋਰਮਲ ਚਾਹ ਪੀਣੀ ਹੈ ਵੀ ਪੱਤੀ ਘੱਟ ਪਾਵੋ, ਸੌਂਫ ਪਾ ਲਓ ਵਿੱਚ, ਦੁੱਧ ਜ਼ਿਆਦਾ ਪਾ ਕੇ, ਚੱਲ ਠੰਡੀ ਬਹੁਤੀ ਠੰਡੀ ਵੀ ਨਾ ਹੋਵੇ ਤੱਤੀ ਵੀ ਨਾ ਹੋਵੇ, ਉਹ ਚਾਹ ਪੀਵੋ ਫਿਰ ਠੀਕ ਹੋ। ਕੀ ਨਾਂ ਤੁਹਾਡਾ ਜੀ? ਮੇਰੇ ਨਾਂ ਪਿਆਰ ਕੌਰ। ਪਿਆਰ ਕੌਰ ਜੀ, ਤੁਹਾਨੂੰ ਕਦੀ ਇਹੋ ਜਿਹਾ ਜ਼ਿੰਦਗੀ ਦੇ ਵਿੱਚ ਸਾਹਮਣਾ ਕਰਨਾ ਪਿਆ ਕਿ ਜਦੋਂ ਤੁਸੀਂ ਕਿਸੇ ਨੂੰ ਬਹੁਤੀ ਤੱਤੀ ਚਾਹ ਨਾ ਦਿੱਤੀ ਹੋਵੇ ਤੇ ਉਹਨਾਂ ਨੇ ਤੁਹਾਡੇ ਨਾਲ ਗੁੱਸਾ ਕੀਤਾ ਹੋਵੇ? ਨਾ ਜੀ, ਇਦਾਂ ਦਾ ਨਹੀਂ, ਸਾਡੇ ਅਸੀਂ ਪੀਂਦੇ ਹੀ ਇਦਾਂ ਦੀ ਬਹੁਤੀ ਤੱਤੀ ਪੀਈਦੀ ਨਹੀਂ ਹੈ, ਨਾ ਬਹੁਤੀ ਪੱਤੀ ਪਾਈਦੀ ਹੈ। ਠੀਕ ਹੈ ਜੀ, ਬਹੁਤ ਮਿਹਰਬਾਨੀ। ਪਿਆਰ ਕੌਰ ਜੀ ਨੇ ਵੀ ਆਪਣਾ ਦੁਆ ਲਓ ਜੀ ਜਵਾਬ ਦਿੱਤਾ, ਸਾਡੇ ਕੋਲ ਲਾਈਨਾਂ ਅਜੇ ਥੋੜੀਆਂ ਜਿਹੀਆਂ, ਅਸੀਂ ਦੇਖਦੇ ਹਾਂ। ਸੁਰ ਸਾਗਰ ਜੀ। ਹੈਲੋ। ਹੈਲੋ। ਹਾਂਜੀ ਜੋਲ ਸਾਹਿਬ। ਹਾਂਜੀ, ਸਤਿ ਸ਼੍ਰੀ ਅਕਾਲ। ਹਾਂਜੀ, ਮੈਨੂੰ ਤਾਂ ਕੋਈ ਫਰਕ ਨਹੀਂ ਲੱਗਦਾ, ਮੈਂ ਤਾਂ ਬਹੁਤ ਗਰਮ ਚਾਹ ਪੀਂਦਾ ਜੀ। ਤੁਸੀਂ ਬਹੁਤ ਗਰਮ ਚਾਹ ਪੀਂਦੇ ਹੋ? ਹਾਂਜੀ। ਕਿੰਨੇ ਕੁ ਸਾਲ ਹੋ ਗਏ? ਮੈਂ ਤਾਂ ਸ਼ੁਰੂ ਤੋਂ ਹੀ ਪੀਣਾ ਜੀ, ਹੁਣ ਮੇਰੀ 42 ਸਾਲ ਦੀ ਉਮਰ ਆ ਜੀ। ਓਕੇ, ਕਈ ਵਾਰੀ ਇਹਦਾ ਤੁਰੰਤ ਨਹੀਂ ਜੀ ਪਤਾ ਲੱਗਦਾ। ਕੀ ਨਾਮ ਹੈ ਤੁਹਾਡਾ? ਸਤਵਿੰਦਰ ਸਿੰਘ ਆ ਜੀ। ਮੈਂ ਤਾਂ ਜੇ 3 ਮਿੰਟ ਤੋਂ ਵੱਧ ਪਈ ਰਿਹਾ ਜੇ ਮੈਨੂੰ ਤਾਂ ਔਖਾ ਲੱਗਦਾ ਜੀ, ਫਿਰ ਦੁਬਾਰਾ ਤੱਤੀ ਕਰਾਉਣਾ। ਠੀਕ ਹੈ ਜੀ, ਤੁਹਾਨੂੰ ਵੈਸੇ ਮੁਬਾਰਕ ਹੋਵੇ ਜੇ ਰਾਸ ਆਈ ਹੋਈ ਹੈ, ਤਾਂ ਬਹੁਤ ਮਿਹਰਬਾਨੀ ਸਤਵਿੰਦਰ ਸਿੰਘ ਜੀ। ਪਰ ਅਸੀਂ ਬੇਨਤੀ ਕੀਤੀ ਹੋਈ ਹੈ ਕਿ ਕਈ ਵਾਰੀ ਤੁਰੰਤ ਨਹੀਂ ਇਹਦੇ ਨੁਕਸਾਨਾਂ ਦਾ ਪਤਾ ਲੱਗਦਾ, ਲੇਕਿਨ ਕਿ ਜਦੋਂ ਫਿਰ ਪਤਾ ਲੱਗਦਾ ਹੈ ਫਿਰ ਸਾਨੂੰ, ਹਾਂਜੀ, ਫਿਰ ਬਹੁਤ ਦੇਰ ਹੋ ਗਈ ਹੁੰਦੀ ਹੈ, ਫਿਰ ਅਸੀਂ ਇੰਨਾ ਹੀ ਕਹਿੰਦੇ ਹੁੰਦੇ ਹਾਂ ਕਿ ਜੀ ਕਿਸਮਤ ਦੇ ਵਿੱਚ ਹੀ ਹੋਣਾ, ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਇਹਦਾ। ਵੈਸੇ ਤਾਂ ਬਹੁਤ ਮਿਹਰਬਾਨੀ, ਸਵਾਲ ਜਿਹੜਾ ਸਭ ਤੋਂ ਪਹਿਲਾਂ ਅਸੀਂ ਤੁਹਾਡੀ ਸੇਵਾ ਦੇ ਵਿੱਚ, ਹਾਂਜੀ, ਜਵਾਬ ਜਿਹੜਾ ਆਇਆ ਸੀਗਾ ਉਹੀ ਠੀਕ ਅਤੇ ਢੁੱਕਵਾਂ ਜਵਾਬ ਆ ਗਿਆ ਸੀਗਾ, ਅਤੇ ਬਹੁਤ ਮਿਹਰਬਾਨੀ। ਜੱਸੀ ਹੁਣਾਂ ਨੇ ਵੈਸੇ ਬੜੀ ਕਮਾਲ ਦੀ ਗੱਲ ਕਹੀ ਹੈ, ਇਹਨਾਂ ਨੇ ਉਸੇ ਹੀ ਕੈਂਸਰ ਦੀ ਗੱਲ ਕੀਤੀ ਹੈ ਜਿਹੜੀ ਕਿ ਹੁਣ ਅਸੀਂ ਕਰਨ ਜਾ ਰਹੇ ਹਾਂ, ਉਹੀ ਕੈਂਸਰ ਹੁੰਦਾ 70 ਡਿਗਰੀ ਤੋਂ ਜ਼ਿਆਦਾ ਗਰਮ ਚਾਹ ਜੇ ਅਸੀਂ ਪੀਂਦੇ ਹਾਂ ਤਾਂ ਸਾਨੂੰ ਨੁਕਸਾਨ ਹੋ ਸਕਦਾ। ਸੋ ਬਹੁਤ ਗਰਮ ਚਾਹ, ਅਤੇ ਇਸ ਦੇ ਨਾਲ ਚਾਹ ਹੀ ਨਹੀਂ, ਚਾਹ 'ਤੇ ਇੱਕ ਉਦਾਹਰਣ ਦੇ ਤੌਰ 'ਤੇ ਅਸੀਂ ਗੱਲ ਲਈ ਹੈ, ਕੋਈ ਵੀ ਚੀਜ਼ ਪੀਣ ਵਾਲੀ ਹੋਵੇ ਜਾਂ ਖਾਣ ਵਾਲੀ ਹੋਵੇ, ਜੇ ਉਹ 70 ਡਿਗਰੀ ਸੈਂਟੀਗ੍ਰੇਡ ਤੋਂ ਜ਼ਿਆਦਾ ਗਰਮ ਹੈ ਤਾਂ ਤੁਹਾਨੂੰ ਨੁਕਸਾਨ ਕਰੇਗੀ। ਜ਼ਰੂਰੀ ਨਹੀਂ ਕਿ ਚਾਹ, ਸਭ ਚੀਜ਼ਾਂ ਹੀ। ਬਹੁਤ ਗਰਮ ਚਾਹ, ਪਾਣੀ, ਕੌਫੀ ਜਾਂ ਕੋਈ ਵੀ ਤਰਲ ਪੀਣ ਨਾਲ ਆਂਦਰਾਂ ਜਾਂ ਮੇਦਾ ਸੜ ਸਕਦਾ। ਆਂਦਰਾਂ ਜਾਂ ਮੇਦੇ ਵਿੱਚ ਜਿੱਥੇ ਗਰਮ ਚੀਜ਼ ਜਾ ਕੇ ਲੱਗੇਗੀ, ਹੋ ਸਕਦਾ ਉੱਥੇ ਸਾੜ ਦਾ ਜ਼ਖਮ, ਹੈਂਜੀ, ਮੁੜ ਕੇ ਕਦੀ ਠੀਕ ਨਾ ਹੋ ਸਕੇ ਅਤੇ ਕੈਂਸਰ ਦਾ ਰੂਪ ਧਾਰ ਜਾਏ। ਚਾਹ ਨੂੰ ਚੁੱਲ੍ਹੇ ਤੋਂ ਉਤਾਰ ਕੇ 4 ਕੁ ਮਿੰਟ ਤੱਕ ਟਿਕਣ ਦਿੱਤਾ ਜਾਏ ਜਾਂ ਫਿਰ ਫੈਂਟਿਆ ਜਾਏ,
ਤੇ ਫਿਰ ਪੀਣ ਵੇਲੇ 70 ਡਿਗਰੀ ਸੈਂਟੀਗ੍ਰੇਡ ਤੋਂ ਜ਼ਿਆਦਾ ਗਰਮ ਨਾ ਹੋਵੇ, ਇਸ ਗੱਲ ਦਾ ਖਿਆਲ ਰੱਖਿਆ ਜਾਵੇ। ਕੈਂਸਰ ਹੈ ਕਿ ਥੋੜ੍ਹਾ ਜਿਹਾ ਇਹ ਵੀ ਸਮਝਣਾ ਜ਼ਰੂਰੀ ਹੈ ਨਾ ਕਿ ਕੈਂਸਰ ਹੈ ਕੀ ਹੈ। ਸਰੀਰ ਦੇ ਅੰਦਰ ਜਿੱਥੇ ਵੀ ਬਾਹਰ 'ਤੇ ਜੇ ਸਾਡੇ ਕੋਈ ਹਾਂਜੀ ਤੱਤੀ ਚੀਜ਼ ਲੱਗ ਜਾਏ, ਅਸੀਂ ਫਟਾਫਟ ਠੰਡਾ ਪਾਣੀ ਪਾਉਂਦੇ ਹਾਂ ਠੀਕ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਲੇਕਿਨ ਕਿ ਸਾਡੇ ਅੰਦਰ ਜਦੋਂ ਅਸੀਂ ਕੋਈ ਗਰਮ ਚੀਜ਼ ਸਿੱਟ ਲਈ, ਅਸੀਂ ਉਹਨੂੰ ਫਿਰ ਸਾਡੇ 'ਤੇ ਕੋਈ ਕੰਟਰੋਲ ਨਹੀਂ ਨਾ ਰਹਿੰਦਾ, ਅਸੀਂ ਉਹਨੂੰ ਕੰਟਰੋਲ ਨਹੀਂ ਕਰ ਸਕਦੇ। ਸੋ ਸਰੀਰ ਦੇ ਅੰਦਰ ਜਿੱਥੇ ਸਾਡੀ ਪਹੁੰਚ ਨਹੀਂ, ਕੋਈ ਫੋੜਾ ਜਾਂ ਜ਼ਖਮ ਜਿਹੜਾ ਠੀਕ ਨਾ ਹੋ ਰਿਹਾ ਹੋਵੇ ਅਤੇ ਫਿਰ ਅੰਗ ਗਲ ਰਿਹਾ ਹੋਵੇ ਉਸ ਫੋੜੇ ਕਰਕੇ, ਉਸ ਜ਼ਖਮ ਕਰਕੇ, ਅਤੇ ਇਹ ਫੋੜਾ ਜਾਂ ਜ਼ਖਮ ਗਰਮ ਪਦਾਰਥਾਂ ਨਾਲ ਵੀ ਹੋ ਸਕਦਾ, ਜਿਵੇਂ ਚਮੜੀ 'ਤੇ ਕੁਝ ਗਰਮ ਜਦੋਂ ਚੀਜ਼ ਪੈ ਜਾਂਦੀ ਹੈ ਅਤੇ ਜ਼ਖਮ ਹੋ ਜਾਂਦਾ ਹੈ, ਇਸੇ ਤਰ੍ਹਾਂ ਜਦੋਂ ਮੂੰਹ ਦੇ ਅੰਦਰ ਕੋਈ ਗਰਮ ਚੀਜ਼ ਅਸੀਂ ਲੋੜ ਤੋਂ ਜ਼ਿਆਦਾ ਪਾ ਲਾਂਗੇ ਤਾਂ ਅੰਦਰ ਵੀ ਜ਼ਖਮ ਹੋਣਗੇ, ਉਹ ਕੈਂਸਰ ਦਾ ਰੂਪ ਧਾਰ ਸਕਦੇ ਨੇ। ਸੋ ਬਾਹਰ 'ਤੇ ਠੰਡਾ ਪਾਣੀ ਜਾਂ ਹੋਰ ਔੜ ਪੌੜ ਅਸੀਂ ਕਰ ਲੈਂਦੇ ਹਾਂ, ਪਰ ਅੰਦਰ ਕੁਝ ਨਹੀਂ ਕਰ ਸਕਦੇ। ਹਾਂ, ਸਿਰਫ ਸਾਵਧਾਨੀ ਹੀ ਵਰਤ ਸਕਦੇ ਹਾਂ, ਬਚਾਓ ਵਿੱਚ ਹੀ ਬਚਾਓ ਹੈ। ਸੋ ਗਲੇ ਦਾ ਕੈਂਸਰ ਹੋ ਸਕਦਾ ਹੈ, ਕਿਉਂਕਿ ਸਭ ਤੋਂ ਪਹਿਲਾਂ ਗਰਮ ਗਰਮ ਚੀਜ਼ ਜਿਹੜੀ ਵੀ ਤੁਸੀਂ ਅੰਦਰ ਸਿੱਟੋਗੇ ਉਹਦਾ ਗਲੇ ਦੇ ਨਾਲ ਹੀ ਵਾਹ ਪੈਂਦਾ ਹੈ। ਸੋ ਪ੍ਰੋਗਰਾਮ ਦੇ ਵਿੱਚ ਤੁਸੀਂ ਸ਼ਾਮਿਲ ਹੋਏ। ਸੋ ਅਸੀਂ ਦੱਸਦੇ ਹਾਂ ਕਿ ਸਭ ਤੋਂ ਪਹਿਲਾਂ ਦਮਨਪ੍ਰੀਤ ਹੋਣਾ ਨੇ ਇਹ ਜਵਾਬ ਸਾਨੂੰ ਦਿੱਤਾ ਸੀਗਾ ਕਿ ਗਲੇ ਦਾ ਕੈਂਸਰ ਹੋ ਸਕਦਾ, ਸੋ ਉਹ ਜਵਾਬ ਬਿਲਕੁਲ ਠੀਕ ਹੋਇਆ। ਦਿਓ ਮੈਨੂੰ ਸਤਪਾਲ ਸਿੰਘ ਜੌਲ ਨੂੰ ਇਜਾਜ਼ਤ ਅਤੇ ਦਮਨਪ੍ਰੀਤ ਹੋਣਾ ਨੂੰ ਮੁਬਾਰਕ ਜਿਨ੍ਹਾਂ ਨੇ ਅੱਜ ਦੇ ਸਵਾਲ ਦਾ ਸਭ ਤੋਂ ਪਹਿਲਾਂ ਠੀਕ ਅਤੇ ਢੁਕਵਾਂ ਜਵਾਬ ਦਿੱਤਾ। ਸਤਿ ਸ਼੍ਰੀ ਅਕਾਲ।